Is America giving Narendra Modi an easy ride? The West is struggling to balance interests and values in India. ਕਿਹਾ ਵੀ ਅਸੀਂ ਸਮਝਦੇ ਹਾਂ ਜੀ ਸਾਨੂੰ ਲੋੜ ਹੈ ਇੰਡੀਆ ਦੀ, ਸਾਨੂੰ ਇਹ ਸਮਝਣਾ ਚਾਹੀਦਾ ਇੰਡੀਆ ਨੂੰ ਸਾਡੀ ਜ਼ਿਆਦਾ ਲੋੜ ਹੈ ਔਰ ਸਾਨੂੰ ਪ੍ਰੈਸ਼ਰ ਬਿਲਡ ਕਰਨਾ ਚਾਹੀਦਾ, ਜੋ ਅਸੀਂ ਨਹੀਂ ਕਰ ਰਹੇ ਉਹ ਸਾਨੂੰ ਉੱਥੇ ਕਰਨ ਦੀ ਲੋੜ ਹੈ। ਸੱਚ ਡਾਊਟਸ ਹੈਵ ਰੀਸੈਂਟਲੀ ਇੰਟੈਂਸੀਫਾਈਡ ਫੋਲੋਇੰਗ ਦਾ ਅਲੈਜਡ ਇੰਡੀਅਨ ਅਸੈਸੀਨੇਸ਼ਨ ਆਫ ਸਿੱਖ ਸੈਪਰੇਟਿਸਟ ਇਨ ਕੈਨੇਡਾ ਲਾਸਟ ਈਅਰ, ਦਾ ਅਟੈਂਪਟਡ ਕਿਲਿੰਗ ਆਫ ਅਨਦਰ ਇਨ ਅਮੈਰੀਕਾ ਐਂਡ ਰੈਵਲੇਸ਼ਨਸ ਅਬਾਊਟ ਇੰਡੀਅਨ ਸਪਾਇੰਗ ਇਨ ਆਸਟ੍ਰੇਲੀਆ। ਸਟੇਟ ਡਿਪਾਰਟਮੈਂਟ ਜਦੋਂ ਡਿਸਕਸ਼ਨ ਹੁੰਦੀ ਹੈ ਭਾਰਤ ਬਾਰੇ ਇਸ਼ੂ ਚੁੱਕਿਆ ਜਾਂਦਾ, ਬਟ ਇੰਡੀਆ ਪੋਲਿਸੀਜ ਡੋਮੀਨੇਟਡ ਬਾਈ ਨੈਸ਼ਨਲ ਸਿਕਿਉਰਿਟੀ ਕੌਂਸਲ, ਦਾ ਕਮਰਸ ਡਿਪਾਰਟਮੈਂਟ ਐਂਡ ਦਾ ਪੈਂਟਾਗੋਨ, ਇਹ ਤਿੰਨੋਂ ਮਹਿਕਮੇ ਆਈਡੈਂਟੀਫਾਈ ਕੀਤੇ, ਅਸੀਂ ਵੀ ਕੀਤੇ ਹੋਏ ਨੇ ਕਿ ਬਈ ਉਹਨਾਂ ਨੇ ਕਿਹਾ ਬਾਈਡਨ ਦਾ ਤਾਂ ਇਹ ਐਟੀਚਿਊਡ ਐਡਮਿਨਿਸਟ੍ਰੇਸ਼ਨ ਦਾ, ਉਹਨਾਂ ਨੇ ਕਿਹਾ ਜੇ ਟਰੰਪ ਜਿੱਤ ਗਿਆ ਉਹ ਹੋਰ ਵੀ ਦੋਸਤਾਨਾ ਹੋਏਗਾ ਮੋਦੀ ਬਾਰੇ, ਕਿਉਂਕਿ ਉਹਦਾ ਜੋ ਪਹਿਲਾ ਰੈਕਰਡ ਹੈ ਉਹ ਇਸੇ ਲਾਈਨ ਦੇ ਉੱਤੇ ਹੀ ਹੈ। ਸਮ ਵੈਸਟਰਨ ਅਫੀਸ਼ਲਸ ਬਿਲੀਵ ਦੈਟ ਇੰਡੀਆ ਵਿਲ ਹੈਂਥ ਫੋਰਥ ਸ਼ੋ ਮੋਰ ਰੈਸਟ੍ਰੇਂਟ ਔਰ ਐਟਲੀਸਟ ਪ੍ਰੈਕਟਿਸ ਬੈਟਰ ਟ੍ਰੇਡ ਕਰਾਫਟ, ਬਟ ਅਨਦਰ ਸੱਚ ਇੰਸੀਡੈਂਟ ਵੁੱਡ ਟ੍ਰਿਗਰ ਏ ਮੱਚ ਡੀਪਰ ਡਿਪਲੋਮੈਟਿਕ ਕ੍ਰਾਈਸਿਸ ਵਿਦ ਇਨ ਇੰਡੀਆ। ਤਾਂ ਮਾਈਨੋਰਟੀਜ਼ ਮੁਸਲਮਾਨ, ਸਿੱਖ ਜਾਂ ਕ੍ਰਿਸਚਨ, ਉਹਨਾਂ ਦਾ ਕੋਈ ਮੁੱਲ ਹੀ ਨਹੀਂ ਹੈ, ਕੋਈ ਬਹੁਤ ਛੋਟੀ ਗਿਣਤੀ ਆ, 80% ਹਿੰਦੂ ਬੈਠੇ ਨੇ। ਉਹਨਾਂ ਨੇ ਕਿਹਾ ਵੀ ਡਾਇਸਪੋਰਾ 'ਚ ਬਾਹਰ ਸਿੱਖ, ਕ੍ਰਿਸਚਨ ਔਰ ਦੂਜੇ ਜਿਹੜੇ ਨੇ ਉਹ ਮੱਚ ਵੋਕਲ ਨੇ ਔਰ ਨੰਬਰ ਵਾਈਜ਼ ਵੀ, ਪਰਸੈਂਟੇਜ ਵਾਈਜ਼ ਵੀ ਜ਼ਿਆਦਾ ਨੇ, ਉਹ ਗੇਮ ਚੇਂਜਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਵਾਲੇਕਮ ਅਦਾਬ ਬਰਡਸ, ਮਹਾ ਤੁਹਾਡੀ ਹੋਸਟ ਨਿਰਮ ਖਤਨਾ ਚੀਵੀ ਜਫੜ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਨੂੰ ਜੀ ਆਇਆਂ ਕਹਿੰਦੀਆਂ ਪ੍ਰੋਗਰਾਮ ਸੱਚੋ ਸੱਚ ਵਿੱਚ ਜੁੜੇ। ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ ਖਾਲਸਾ ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਰੁਸਾਨੀ ਤਰ੍ਹਾਂ ਸਟੂਡੀਓ 'ਚ ਮੇਰੇ ਨਾਲ ਸ਼ਾਮਿਲ ਨੇ। ਉਹਨਾਂ ਨਾਲ ਗੱਲਬਾਤ ਕਰਕੇ ਆਏ ਦਿਆਂ ਮਿਸ਼ਨ ਸੁਪਰ, ਉਹਨਾਂ ਤੋਂ ਉਹਨਾਂ ਦਾ ਤਜ਼ੀਆ ਜਾਣਦੇ ਹਾਂ। ਜੀ ਰਾਜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਨੀਲਮ ਕੌਰ ਜੀ, ਤੁਹਾਨੂੰ ਵੀ ਅਤੇ ਦੁਨੀਆ ਭਰ 'ਚ ਬੈਠੇ ਸਾਡੇ ਬਹੁਤ ਹੀ ਪਿਆਰੇ, ਸੋਹਣੇ, ਸਿਆਣੇ TV84 ਦੇ ਵਿਊਅਰਸ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਪਿਆਰੇ ਮੁਸਲਮਾਨ ਭੈਣਾਂ ਭਰਾਵਾਂ ਨੂੰ ਅਸਲਾਮ ਅਲੈਕਮ, ਗੰਗਾ ਜਮਨੀ ਤਹਿਜ਼ੀਬ ਦੇ ਹਿੰਦੂ ਤਵੀਆਂ ਨੂੰ ਨਮੋ ਨਮੇ। ਜੀ ਰਾਜ ਸਾਹਿਬ ਜੀ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ ਬਹੁਤ ਸ਼ੁਕਰੀਆ। ਜੀ ਰਾਜ ਸਾਹਿਬ, ਅੱਜ 29 ਮਈ 2024 15 ਜੇਠ ਨਾਨਕ ਸ਼ਹੀਦ ਸੰਮਤ 556 ਦਾ ਦਿਨ ਹੈ। ਅਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਕਰਨ ਤੋਂ ਪਹਿਲਾਂ ਅਸੀਂ ਦਰਸ਼ਕਾਂ ਅਤੇ ਸਰੋਤਿਆਂ ਨੂੰ ਹਮੇਸ਼ਾ ਤਰ੍ਹਾਂ ਦੱਸਦੇ ਵਿਊਅਰਸ, ਜੇ ਤੁਸੀਂ ਹੱਕ ਸੱਚ ਇਨਸਾਫ ਅਤੇ ਪੈਰਾ ਦਿਨ ਦਾ ਇੱਕੋ ਇੱਕ ਚੈਨਲ TV84 ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਸਪੈਕਟਰਮ ਕੇਬਲ, ਆਰਸਨ ਕੇਬਲ, ਪਲੇਟਫਾਰਮ ਕੈਨੇਡਾ, ਰੋਕੂ, ਜਾਦੂ ਬਾਕਸ, ਸ਼ਾਵਾ, ਫੇਸਬੁੱਕ, TV84 ਦੀ ਐਪ ਰਾਹੀਂ ਆਨਲਾਈਨ ਸਟ੍ਰੀਮਿੰਗ ਐਂਡ IP ਬਾਕਸ 'ਤੇ ਤੁਸੀਂ TV84 ਨੂੰ ਦੇਖ ਸਕਦੇ ਹੋ। ਵਿਊਅਰਸ, ਜੇ ਤੁਸੀਂ TV84 ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਨਾਲ ਹੀ ਯੂਟਿਊਬ 'ਤੇ ਸਬਸਕ੍ਰਾਈਬ ਵੀ ਕਰੋ। ਇਹ ਵੀ ਦੱਸ ਦਈਏ ਕਿ ਤੁਸੀਂ TV84 ਦੀ ਐਪ ਨੂੰ ਐਂਡਰੋਇਡ ਐਂਡ ਐਪ ਸਟੋਰ 'ਤੇ ਡਾਊਨਲੋਡ ਕਰਕੇ ਜੋ TV84 ਦੀ ਲਾਈਵ ਸਟ੍ਰੀਮ ਹੈ ਇਸ ਨੂੰ ਤੁਸੀਂ 24 hours ਦੇਖ ਸਕਦੇ ਹੋ। ਸੋ ਵਿਊਅਰਸ, ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਦੀ ਸਪੋਂਸਰਸ਼ਿਪ ਦੇ ਉਹਨਾਂ ਕਿਹਾ ਅੱਜ ਪ੍ਰੋਗਰਾਮ ਨੂੰ ਸਪੋਂਸਰ ਕੀਤਾ ਗਿਆ ਹੈ ਟੋਰਾਂਟੋ ਤੋਂ ਵੀਰ ਭੁਪਿੰਦਰ ਸਿੰਘ ਜੀ ਵੱਲੋਂ। ਸੋ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਪੰਜਾਬ ਵਿੱਚ ਹੋਣ ਜਾ ਰਹੀਆਂ ਚੋਣਾਂ ਵਿੱਚ ਪੰਥਕ ਉਮੀਦਵਾਰਾਂ ਨੂੰ ਵੋਟ ਪਾਓ। ਲੰਮੇ ਸਮੇਂ ਤੋਂ ਪੰਜਾਬ ਦੀ ਕਿਸਮਤ ਦਾ ਫੈਸਲਾ ਦਿੱਲੀ ਕਰਦੀ ਆ ਰਹੀ ਹੈ, ਸੋ ਘੱਟੋ ਘੱਟ ਵੋਟਾਂ ਦੇ ਰੂਪ ਵਿੱਚ ਦਿੱਲੀ ਖਿਲਾਫ਼ ਵਿਰੋਧ ਤਾਂ ਦਰਜ ਕਰਵਾਈਏ। ਆਉਣ ਵਾਲੇ ਸਮੇਂ ਵਿੱਚ ਸਾਨੂੰ ਲਾਮਬੰਦ ਹੋ ਕੇ ਕੰਮ ਕਰਨ ਦੀ ਲੋੜ ਹੈ, ਸਥਿਤੀ ਹੋਰ ਨਾਜ਼ੁਕ ਅਤੇ ਖਤਰਨਾਕ ਹੋਣ ਜਾ ਰਹੀ ਹੈ। ਸੋ ਇਹਦੀ ਸਪੋਂਸਰਸ਼ਿਪ ਲਈ ਅਸੀਂ ਵੀਰ ਭੁਪਿੰਦਰ ਸਿੰਘ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਤੁਹਾਨੂੰ ਵੀ
ਅਪੀਲ ਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਪ੍ਰੋਗਰਾਮ ਸੱਚੋ ਸੱਚ ਨੂੰ ਵੱਧ ਤੋਂ ਵੱਧ ਸਪੋਂਸਰ ਕਰੋ। ਸਪੋਂਸਰਸ਼ਿਪ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਸਾਡੇ ਫੋਨ ਨੰਬਰ ਤੇ 5166619 1984 ਸੇਮ ਨੰਬਰ ਤੇ ਵਟਸਐਪ ਕਰ ਸਕਦੇ ਹੋ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ info@tv4.tv ਤੇ। ਸੋ ਵੀਅਰਸ, ਪਹਿਲੇ ਸੈਗਮੈਂਟ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਅਮਰੀਕਾ ਅਤੇ ਭਾਰਤ ਦੇ ਹਵਾਲੇ ਨਾਲ ਕਿ ਦੁਨੀਆ ਦੇ ਪ੍ਰਸਿੱਧ ਅਖ਼ਬਾਰ ਦਾ ਇਕਨੋਮਿਸਟ ਨੇ ਇੱਕ ਲਿਖਤ ਪ੍ਰਕਾਸ਼ਿਤ ਕੀਤੀ ਹੈ ਜਿਸ ਦਾ ਸਿਰਲੇਖ ਹੈ ਕਿ ਅਮਰੀਕਾ ਭਾਰਤ ਅਤੇ ਭਾਰਤ ਦੇ ਜਿਹੜੇ ਨਰਿੰਦਰ ਮੋਦੀ 'ਤੇ ਹੱਥ ਹੌਲਾ ਕਿਉਂ ਰੱਖ ਰਿਹਾ ਹੈ। ਸੋ ਭਾਵ ਭਾਰਤ ਵੱਲੋਂ ਮਨੁੱਖੀ ਹੱਕਾਂ 'ਤੇ ਘਾਣ ਅਤੇ ਟਰਾਂਸਨੈਸ਼ਨਲ ਓਪਰੈਸ਼ਨ ਦੇ ਬਾਵਜੂਦ ਬਾਈਡਨ ਐਡਮਿਨਿਸਟ੍ਰੇਸ਼ਨ ਵੱਲੋਂ ਭਾਰਤ ਦੇ ਖਿਲਾਫ਼ ਕੋਈ ਠੋਸ ਕਦਮ ਨਹੀਂ ਚੱਕੇ ਜਾ ਰਹੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਸਾਨੂੰ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਨੂੰ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਰਾਜ ਸਾਹਿਬ, ਕੀ ਵਿਚਾਰਾਂ ਨੇ? ਸਭ ਤੋਂ ਪਹਿਲਾਂ ਤਾਂ ਅੱਜ ਦੇ ਪ੍ਰੋਗਰਾਮ ਨੂੰ ਸਪੋਂਸਰ ਕਰਨ ਲਈ ਅਸੀਂ ਵੀਰ ਭੁਪਿੰਦਰ ਸਿੰਘ ਟਰਾਂਟੋ ਨਿਵਾਸੀ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਔਰ ਜਿਹੜਾ ਕੰਸਰਨ ਉਹਨਾਂ ਨੇ ਜ਼ਾਹਰ ਕੀਤਾ ਹੈ ਜਾਂ ਜਿਹੜੀ ਸਲਾਹ ਉਹਨਾਂ ਨੇ ਦਿੱਤੀ ਹੈ ਕਿ ਭਾਈ ਦਿੱਲੀ ਦੇ ਖਿਲਾਫ਼ ਵਿਰੋਧ ਦਰਜ ਕਰਨ ਦੇ ਲਈ ਪੰਥਕ ਉਮੀਦਵਾਰਾਂ ਦੀ ਹਮਾਇਤ ਕੀਤੀ ਜਾਏ, ਇਸ ਦੇ ਉੱਤੇ ਅਸੀਂ ਲਗਾਤਾਰਤਾ ਨਾਲ ਗੱਲਬਾਤ ਕਰ ਰਹੇ ਹਾਂ। ਔਰ ਅਸੀਂ ਪਿਛਲੇ ਪ੍ਰੋਗਰਾਮਾਂ 'ਚ ਕਿਹਾ ਸੀ ਕਿ ਬਹੁਤ ਚੰਗਾ ਹੋਏ ਕਿ ਫਰੀਦਕੋਟ ਦੀ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣੇ ਕੈਂਡੀਡੇਟ ਨੂੰ ਵਿਦਡਰਾਅ ਕਰੇ, ਕਿਉਂਕਿ ਜੋ ਮੀਡੀਆ ਰਿਪੋਰਟਸ ਵੀ ਨੇ ਉਹਦੇ ਮੁਤਾਬਕ ਸ਼ਹੀਦ ਬੇਅੰਤ ਸਿੰਘ ਦੇ ਸਪੁੱਤਰ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਕਾਫ਼ੀ ਹਵਾ ਬਣੀ ਹੋਈ ਹੈ ਔਰ ਇਹਦੇ ਨਾਲ ਇੱਕ ਯਕਜ਼ੈਦੀ ਦਾ ਇਜ਼ਹਾਰ ਵੀ ਹੋਏਗਾ। ਔਰ ਇਸੇ ਤਰ੍ਹਾਂ ਅਸੀਂ ਸਮਝਦੇ ਹਾਂ ਕਿ ਬਾਕੀ ਵੀ ਨੇੜੇ ਆ ਕੇ, ਕਿਉਂਕਿ ਅਜੇ ਵਿੱਚ ਵਕਤ ਬਾਕੀ ਹੈ 2 ਦਿਨ ਦਾ, ਅੱਜ ਅਸੀਂ ਜਦੋਂ ਗੱਲਬਾਤ ਕਰ ਰਹੇ ਹਾਂ ਆਲਰੇਡੀ ਇੱਥੇ 29 ਮਈ ਆ, ਉੱਥੇ 30 ਦੀ ਸਵੇਰ ਹੋ ਚੁੱਕੀ ਹੈ ਅਤੇ ਕਈ ਵਾਰੀ ਜਿਹੜੀ ਲਾਸਟ ਮਿਨਟ ਲਿਆ ਕੋਈ ਫੈਸਲਾ ਹੁੰਦਾ ਉਹ ਪ੍ਰਭਾਵਸ਼ਾਲੀ ਹੁੰਦਾ। ਔਰ ਇਹਦੇ 'ਚ ਜਿਹੜਾ ਇਹ ਬਿਲਕੁਲ ਠੀਕ ਕਿਹਾ ਵੀਰ ਭੁਪਿੰਦਰ ਸਿੰਘ ਹੋਰਾਂ ਨੇ, ਹਾਲਾਂ ਸਾਡੀ ਇਹਦੇ 'ਤੇ ਇੱਕ ਕੰਸਿਸਟੈਂਟ ਪੋਜੀਸ਼ਨ ਹੈ ਕਿ ਭਾਰਤੀ ਇਲੈਕਸ਼ਨ ਸਿਸਟਮ 'ਚੋਂ ਇਲੈਕਟਰਲ ਸਿਸਟਮ 'ਚੋਂ ਸਿੱਖਾਂ ਦੇ ਲਈ ਕੁਛ ਨਹੀਂ ਨਿਕਲਣਾ। ਜੇ 13 ਦੇ 13 MP ਵੀ ਖਾਲਿਸਤਾਨੀ ਬਣ ਜਾਣ ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਉਹ ਹਰ ਆਪਣੀ ਮੀਟਿੰਗ ਤੋਂ ਪਹਿਲਾਂ ਖਾਲਿਸਤਾਨ ਜ਼ਿੰਦਾਬਾਦ ਵੀ ਕਹਿਣ, ਅਤੇ ਉਸ ਨਗਾਰਖਾਨੇ 'ਚ ਜਿੱਥੇ 542 ਉਸ ਕਿਸਮ ਦੇ ਰਾਸ਼ਟਰ ਭਗਤ ਜਾਂ ਤਿਰੰਗਾ ਔਰ ਭਾਰਤ ਮਾਤਾ ਦੇ ਨਾਲ ਜੁੜੇ ਹੋਏ ਲੋਕ ਬੈਠੇ ਨੇ, ਉਹਨਾਂ ਦੀ ਜਿਹੜਾ ਸਿਹਤ 'ਤੇ ਕੋਈ ਅਸਰ ਨਹੀਂ ਪੈਣ ਵਾਲਾ, ਕਿਉਂਕਿ ਅਸੀਂ ਪਹਿਲਾਂ ਵੀ ਇਹ ਦੇਖਿਆ ਕਿ ਉੱਥੇ ਇਸ ਜਿਸ ਲੈਵਲ ਦੇ ਉੱਤੇ ਕਤਲੋਗਾਰਦ ਔਰ ਈਵਨ ਵਿਦ ਇਨ ਕੰਟਰੀ ਵੀ, ਜੇ ਕਹਿਣਾ ਹੋਏ ਕਿ 1947 ਤੋਂ ਹੁਣ ਤੱਕ ਜਿੰਨੇ ਭਾਰਤੀ, ਜੇ ਭਾਰਤ ਮੁਲਕ ਦੇ ਉਹਨਾਂ ਨੂੰ ਵਾਸੀ ਕਹਿਣਾ ਹੋਏ, ਸਟੇਟ ਟੈਰਰ ਦੇ ਨਾਲ ਜਾਂ ਸਟੇਟ ਰਿਪਰੈਸ਼ਨ ਦੇ ਨਾਲ ਮਰੇ ਨੇ ਲੱਖਾਂ ਦੀ ਗਿਣਤੀ 'ਚ। ਮਨੀਪੁਰ ਦਾ ਅਸੀਂ ਹਾਲ ਦੇਖ ਰਹੇ ਹਾਂ, ਜਿਹੜਾ ਇਸ਼ੂ ਇੰਟਰਨੈਸ਼ਨਲਾਈਜ਼ ਵੀ ਹੋਇਆ, ਅੱਜ ਵੀ ਉੱਥੇ ਇੱਕ ਜੰਗ ਵਰਗੀ ਹਾਲਤ ਹੈ, ਲੇਕਿਨ ਉਸ ਮੁਲਕ ਦਾ ਪ੍ਰਧਾਨ ਮੰਤਰੀ ਉੱਥੇ ਉਹਨੇ ਵਿਜ਼ਿਟ ਕਰਨਾ ਵੀ ਠੀਕ ਨਹੀਂ ਸਮਝਿਆ। ਜੇ ਕਾਂਸਟੀਟਿਊਸ਼ਨ ਦੇ ਥੱਲੇ ਦਿੱਤੀ ਗਰੰਟੀ ਜੰਮੂ ਕਸ਼ਮੀਰ ਦਾ ਆਰਟੀਕਲ 370-35A ਖਤਮ ਕੀਤਾ ਜਾਂਦਾ ਹੈ, ਹਾਲਾਂਕਿ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਦਾ ਇਸ਼ੂ 18-19 ਰੈਜ਼ੋਲਿਊਸ਼ਨ ਪੂਰੀ ਤਹਿਰ ਇਹਦੇ 'ਤੇ ਜੰਗਾਂ ਲੜੀਆਂ ਗਈਆਂ, ਅਤੇ ਉਹਦੇ ਬਾਵਜੂਦ ਜਿਹੜਾ ਉਸ ਨੂੰ ਕਿਸੇ ਨੂੰ ਕੋਈ ਫਰਕ ਨਹੀਂ ਪਿਆ ਕਿ ਭਾਈ ਕੀ ਹੋ ਰਿਹਾ। ਔਰ ਲਗਾਤਾਰਤਾ ਦੇ ਨਾਲ ਜਿਹੜਾ ਡੈਮੋਗ੍ਰਾਫੀ ਚੇਂਜ ਕੀਤੀ ਜਾ ਰਹੀ ਹੈ, ਲੋਕਾਂ ਨੂੰ ਜਿਹੜਾ ਉਹ ਬਿਲਕੁਲ ਵਿਲਨ ਬਣਾਇਆ ਹੋਇਆ। ਔਰ 2 ਦਿਨ ਪਹਿਲਾਂ ਹੀ ਅਮਿਤ ਸ਼ਾਹ ਨੇ ਕਿਹਾ ਕਿ ਜੀ ਅਸੀਂ ਜਿਨ੍ਹਾਂ ਨੇ ਵੱਟੇ ਮਾਰੇ ਸੀ ਕਦੇ ਫੌਜ ਨੂੰ ਜਾਂ ਦੂਜੇ, ਉਹਨਾਂ ਦੇ ਮਾਪਿਓ ਵੱਲੋਂ ਵੀ ਅਤੇ ਰਿਸ਼ਤੇਦਾਰਾਂ ਦੇ ਵੀ ਪੜਚੋਲ ਕਰਾਂਗੇ, ਪੜਤਾਲ ਕਰਾਂਗੇ, ਤਾਂ ਕਿ
ਉਹਨਾਂ 'ਚੋਂ ਕਿਸੇ ਨੂੰ ਕੋਈ ਗੌਰਮੈਂਟ ਜੋਬ ਨਾ ਮਿਲ ਸਕੇ ਜਿਹਦਾ ਕੋਈ ਸੰਬੰਧ ਹੈ। ਔਰ ਜੰਮੂ ਕਸ਼ਮੀਰ ਦੀਆਂ ਪਾਰਟੀਆਂ ਨੇ ਕਿਹਾ ਵੀ ਇਹਦੇ ਨਾਲ ਲੱਖਾਂ ਲੋਕ ਪ੍ਰਭਾਵਿਤ ਹੋਣਗੇ, ਕਿਉਂਕਿ ਇਮੀਡੀਏਟ ਕੈਂਡੀਡੇਟ ਦਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਭਾਈ ਉਹਦਾ ਰੈਕਰਡ ਕੋਈ ਵਾਇਲੈਂਸ ਵਾਲਾ ਨਾ ਹੋਵੇ। ਲੇਕਿਨ ਜਿੱਥੇ ਇਸ ਕਿਸਮ ਦੇ ਤਾਨਾਸ਼ਾਹੀ ਲਾਅ ਜਿਹੜੇ ਨੇ ਉਹ ਪਾਸ ਕੀਤੇ ਜਾਂਦੇ ਨੇ ਸਿੰਪਲ ਮੈਜੋਰਿਟੀ ਨਾਲ ਔਰ ਅੰਨੇ ਵਾਹ, ਫਿਰ ਜਿਹੜਾ ਉਹ ਲੋਕਾਂ ਦੇ ਉੱਤੇ ਖਾਸ ਤੌਰ 'ਤੇ ਘੱਟ ਗਿਣਤੀਆਂ ਔਰ ਦਲਿਤ ਵਰਗ, ਓ ਬੀ ਸੀ, ਅਦਰ ਓ ਬੀ ਸੀ, ਉਹਨਾਂ ਸਾਰਿਆਂ 'ਤੇ ਲਾਗੂ ਹੁੰਦਾ। ਉੱਥੇ ਹਰ ਕੋਈ ਆਪਣੇ ਰੋਣੇ ਰੋਂਦਾ, ਲੇਕਿਨ ਅਲਟੀਮੇਟਲੀ ਉਹ ਈਵਨ ਤੁਹਾਡੇ ਕੋਲ ਬੋਲਣ ਲਈ ਦੋ ਮਿੰਟ ਲੈਣ ਲਈ ਵੀ ਤੁਸੀਂ ਸਪੀਕਰ ਵੱਲ ਦੇਖਦੇ ਹੋ। ਅੱਛਾ, ਇਹੀ ਹਾਲ ਅਸੈਂਬਲੀਆਂ ਦੇ ਹਵਾਲੇ ਨਾਲ ਹੈ। ਠੀਕ ਹੈ, ਜਿੱਥੇ ਥੋੜ੍ਹੀ ਬਹੁਤ ਸਟੇਟ ਦੀ ਪਾਰਟੀ ਮਜ਼ਬੂਤ ਹੈ, ਜਿਵੇਂ ਵੈਸਟ ਬੰਗਾਲ 'ਚ ਮਮਤਾ ਬੈਨਰਜੀ ਹੈ ਜਾਂ ਤਮਿਲਨਾਡੂ 'ਚ ਸਟਾਲਿਨ ਹੈ, ਉਹ ਆਪਣੀ ਜਿਹੜੀ ਹੈ ਸਟੇਟ ਦੇ ਰਾਈਟਸ ਬਾਰੇ ਗੱਲ ਕਰਦੇ ਨੇ ਜਾਂ ਜਿਹੜਾ ਵਿਦਇਨ ਕਾਂਸਟੀਟਿਊਸ਼ਨ ਸਟੇਟ ਨੂੰ ਹੱਕ ਹੁੱਕ ਦਿੱਤੇ ਹੋਏ ਨੇ ਉਹਨਾਂ ਦੇ ਉੱਤੇ ਉਹ ਸਟੈਂਡ ਲੈਂਦੇ ਨੇ। ਔਰ ਇਹੀ ਕਾਰਨ ਹੈ ਕਿ ਤਾਮਿਲਨਾਡੂ ਅਸੈਂਬਲੀ ਨੇ ਯੂਨੈਨੀਮਸਲੀ ਪਾਸ ਕੀਤਾ ਸੀ ਕਿ ਰਾਜੀਵ ਗਾਂਧੀ ਦੇ ਕਾਤਲ ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਛੱਡਿਆ ਜਾਏ, ਔਰ ਉਹਨਾਂ ਨੇ ਛਡਾਇਆ ਵੀ, ਕਿਉਂਕਿ ਅਲਟੀਮੇਟਲੀ। ਪਰ ਸਾਡੇ ਤਾਂ ਪੰਜਾਬ 'ਚ ਕਦੇ ਇਹ ਵੀ ਨਹੀਂ ਸੋਚਿਆ ਜਾ ਸਕਦਾ ਕਿ ਇਸ ਲੈਵਲ ਦਾ ਵੀ ਕਦੇ ਕੋਈ ਸਟੈਂਡ। ਈਵਨ ਮੈਂ ਕਾਜੀ ਮੇਰੇ ਮਨ 'ਚ ਆ ਰਿਹਾ ਸੀ, ਮੈਂ ਕਿਹਾ ਇੰਨਾ ਵੱਡਾ ਘੱਲੂਘਾਰ ਆ ਜੂਨ 84 ਦਾ ਹੋਇਆ 40 ਸਾਲ ਪਹਿਲਾਂ, 40 ਸਾਲ ਹੋ ਗਏ ਨੇ ਪੰਜਾਬ 'ਚ 5 ਵਾਰ ਮੁੱਖ ਮੰਤਰੀ ਬਾਦਲ ਬਣਿਆ, ਬਾਕੀ ਵੀ ਪੱਗਾਂ ਵਾਲੇ ਚੀਫ ਮਿਨਿਸਟਰ ਨੇ। ਈਵਨ ਪੰਜਾਬ 'ਚ ਜੂਨ 84 ਦੇ ਘੱਲੂਘਾਰੇ ਨਾਲ ਸੰਬੰਧਿਤ ਕੋਈ ਛੁੱਟੀ ਤੱਕ ਨਹੀਂ ਹੈ। ਤੁਸੀਂ ਇੱਕ ਦਿਨ ਮਿੱਥ ਦਿੰਦੇ ਹੋ 4 ਜੂਨ ਜਾਂ 5 ਜੂਨ ਜਾਂ 6 ਜੂਨ ਕਿ ਭਾਈ ਇਹ ਘੱਲੂ, ਕਿਸੇ ਦਾ ਨਾਂ ਨਾ ਲਓ ਕਿ ਭਾਈ ਇੰਨੀ ਵੱਡੀ ਪੰਜਾਬ ਦੀਆਂ ਫਰੀਡਮਸ ਨੂੰ ਸਸਪੈਂਡ ਕੀਤਾ ਗਿਆ, ਪੰਜਾਬ ਨੂੰ ਕੱਟ ਆਫ ਕੀਤਾ ਗਿਆ, ਕਿੰਨੇ ਜਿਹੜੇ ਨੇ ਉਹ ਸਿੱਖ ਔਰ ਪੰਜਾਬੀ ਉਸ ਸਾਰੇ 'ਚ ਮਾਰੇ ਗਏ ਕਿ ਭਾਈ ਅਸੀਂ ਉਹਨਾਂ ਦੀ ਯਾਦ ਨੂੰ ਸਮਰਪਿਤ ਇਸ ਦਿਨ ਨੂੰ ਕਰਦੇ। ਸੋ ਜਿਹੜੀ ਅਸੈਂਬਲੀ ਜਿਹੜੀ ਹੈ ਈਵਨ ਇਹ ਵੀ ਪਾਸ ਨਹੀਂ ਕਰ ਸਕੀ, ਔਰ ਬਾਕੀ ਕੋਈ ਮਤਾ ਕੋਈ ਦਵਿੰਦਰਪਾਲ ਸਿੰਘ ਭੁੱਲਰ ਦੇ ਜਾਂ ਬੰਦੀ ਸਿੰਘਾਂ ਦੇ ਮਾਮਲੇ 'ਚ ਉਹ ਤਾਂ ਦੂਰ ਦੀ ਗੱਲ ਹੈ। ਸੋ ਉਹਨੂੰ ਉਸ ਸਿਸਟਮ 'ਚੋਂ ਸਾਡੇ ਲਈ ਨਿਕਲਣਾ ਕੁਛ ਨਹੀਂ ਹੈ। ਪਰ ਕਿਉਂਕਿ ਜਿਵੇਂ ਇਹ ਪਾਰਟ ਅੱਜ ਕੱਲ੍ਹ ਵੀ ਸੋਸ਼ਲ ਮੀਡੀਆ 'ਤੇ ਕੋਟ ਹੋ ਰਿਹਾ ਦੀਪ ਸਿੱਧੂ ਦਾ ਕਿ ਵੀ ਅਸੀਂ ਕੋਈ ਵੀ ਪਿੜ ਛੱਡਣਾ ਨਹੀਂ ਹੈ, ਅਸੀਂ ਹਰ ਪਾਸੇ ਲੜਾਂਗੇ, ਅਲਟੀਮੇਟਲੀ ਅਸੀਂ ਆਜ਼ਾਦ ਔਰ ਜਦੋਂ ਵਾਰਸ ਪੰਜਾਬ ਦੇ ਜਥੇਬੰਦੀ ਵੀ ਫਾਊਂਡ ਕੀਤੀ ਗਈ ਕਿ ਭਾਈ ਅਸੀਂ ਪੰਜਾਬ ਨੂੰ ਜਿਹੜਾ ਉਸ ਦੀ ਕੱਢਰੀ ਹੋਂਦ ਹੈ, ਲੇਕਿਨ ਅਸੀਂ ਡਿਫਰੈਂਟ ਪਲੇਟਫਾਰਮਸ ਤੋਂ ਇਸ ਲੜਾਈ ਨੂੰ ਜਾਰੀ ਰੱਖਾਂਗੇ। ਸੋ ਅਸੀਂ ਵੀਰ ਭੁਪਿੰਦਰ ਸਿੰਘ ਹੋਰਾਂ ਦੀ ਰਾਏ ਨਾਲ ਆਪਣੀ ਰਾਏ ਵੀ ਮਿਲਾਉਂਦੇ ਹਾਂ, ਔਰ ਅੱਜ ਦੇ ਪ੍ਰੋਗਰਾਮ 'ਚ ਬਹੁਤ ਸਾਰੇ ਟੌਪਿਕ ਜਿਹੜੇ ਨੇ ਇਸ ਦੇ ਨਾਲ ਦੇ ਨਾਲ ਹਾਂਜੀ ਅੱਗੇ ਤੁਰਨਗੇ। ਦੇਖੋ ਸਮੇਂ ਸਮੇਂ 'ਤੇ ਅਸੀਂ ਜਿਹੜੀਆਂ ਇੰਟਰਨੈਸ਼ਨਲ ਪਬਲੀਕੇਸ਼ਨਸ ਨੇ ਜਾਂ ਵਿਦਇਨ ਸਬ ਕੰਟੀਨੈਂਟ ਦੇ ਪਬਲੀਕੇਸ਼ਨਸ ਨੇ ਉਹਨਾਂ ਦੇ ਆਰਟੀਕਲਸ ਨੂੰ ਸਾਂਝਾ ਕਰਦੇ ਹਾਂ। ਹਾਲਾਂ ਕਈ ਵਾਰ ਇਹ ਵੀ ਲੱਗਣ ਲੱਗ ਜਾਂਦਾ ਹੋਏਗਾ ਕਿ ਭਾਈ ਇਹ ਜਿਹੜਾ ਇੱਕ ਟਰਾਂਸਲੇਟਡ ਵਰਜ਼ਨ ਦੇ ਵਿੱਚ ਅਸੀਂ ਟਾਈਮ ਵੀ ਲਾਉਂਦੇ ਹਾਂ, ਲੇਕਿਨ ਮੇਰਾ ਇਹ ਯਤਨ ਵੀ ਹੁੰਦਾ ਜਿਵੇਂ ਕਿ ਕੋਈ ਵੀ ਮਾਂ ਬੋਲੀ ਨੂੰ ਜਿਹੜਾ ਪਿਆਰ ਕਰਨ ਵਾਲਾ ਹੈ ਔਰ ਖਾਸ ਤੌਰ 'ਤੇ ਜਦੋਂ ਅਸੀਂ ਆਪਣੀ ਸਟਰਗਲ ਨੂੰ ਕਰ ਰਹੇ ਹਾਂ ਕਿ ਇੱਕ ਹੈ ਕਿ ਸਾਡੇ ਅੰਦਰੂਨੀ ਦਾਇਰਾ ਕਾਰ 'ਚ ਕੀ ਚੱਲਦਾ, ਅਸੀਂ ਕਿਵੇਂ ਸੋਚਦੇ ਹਾਂ। ਇੱਕ ਹੈ ਵੀ ਜਿਹੜਾ ਇਸ਼ੂ ਇਸ ਵੇਲੇ ਜਿਵੇਂ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਹੈ ਜਾਂ ਸਿੱਖਾਂ ਦੀ ਆਜ਼ਾਦੀ ਦਾ ਇਸ਼ੂ ਹੈ ਜਾਂ ਸਿੱਖ ਜਿਹੜੇ ਕਿ ਅਮਰੀਕਾ ਕੈਨੇਡਾ UK ਦੇ ਵਿੱਚ ਟਾਰਗੇਟ ਬਣਾਏ ਹੋਏ ਨੇ ਇੰਡੀਅਨ ਏਜੰਸੀਆਂ ਨੇ ਕਿਲਿੰਗ ਸਪਰੀ ਦੇ, ਔਰ ਜਿਹੜੀ ਬਾਹਰਲੀਆਂ ਪੋਲਿਸੀਜ਼ ਨੇ ਉਹ ਕਿਵੇਂ ਇੰਡੀਆ ਨੂੰ ਸ਼ੇਪ ਕਰ ਰਹੀਆਂ ਨੇ, ਜਾਂ ਕੁਛ ਮਾਮਲਿਆਂ 'ਚ ਇੰਡੀਆ ਦੇ ਬਾਰੇ ਉਹਨਾਂ ਨੇ ਮਸ਼ਟ ਵੱਟੀ ਹੋਈ ਹੈ,
ਔਰ ਖਾਸ ਤੌਰ 'ਤੇ ਜਦੋਂ ਨਜ਼ਰ ਅਮਰੀਕਾ ਵੱਲ ਜਾਂਦੀ ਹੈ ਕਿ ਜਿਹੜਾ ਜੇ ਜਸਟਿਨ ਟਰੂਡੋ ਨੇ ਇੱਕ ਮਜ਼ਬੂਤ ਸਟੈਂਡ 3 ਮਹੀਨੇ ਬਾਅਦ ਲਿਆ 18 ਜੂਨ ਨੂੰ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਬਾਅਦ, ਲੇਕਿਨ ਅਸੀਂ ਦੇਖਦੇ ਹਾਂ ਕਿ ਅਮੈਰੀਕਾ ਦੇ ਵਿੱਚ ਇਹਦੇ ਬਾਵਜੂਦ ਕਿ ਅਲਟੀਮੇਟਲੀ ਡਾਇਰੈਕਸ਼ਨ ਤਾਂ ਉਹ ਕੈਨੇਡਾ ਹੋਏ, UK ਹੋਏ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਜਿਹੜੇ ਇਹ 5 ਆਈਜ਼ ਕੰਟਰੀਜ਼ ਦੇ 5 ਮੈਂਬਰ ਨੇ, ਲੇਕਿਨ ਡਰਾਈਵਿੰਗ ਫੋਰਸ ਤਾਂ ਅਮੈਰੀਕਾ ਹੈ। ਔਰ ਅਮੈਰੀਕਾ ਨੇ ਇਸ ਨੂੰ ਕਿਉਂ ਕੁਛ ਦੇਰ ਸਟੈਂਡ ਸਟਿਲ 'ਤੇ ਰੱਖਿਆ, ਔਰ ਇਹਦੇ ਬਾਵਜੂਦ ਕਿ ਹੁਣ ਲਗਭਗ 1 ਸਾਲ ਹੋਣ ਨੂੰ ਆਇਆ, ਅਦਰ ਦੈਨ ਕਿ ਸਿੱਖ ਨੁਮਾਇੰਦਿਆਂ ਨੂੰ ਪੂਰੀਆਂ ਐਸ਼ੋਰੈਂਸਿਸ ਵੀ ਨੇ ਉਹਨਾਂ ਦੀਆਂ, ਔਰ ਅਸੀਂ ਨਿਖਿਲ ਗੁਪਤੇ ਦੀ ਐਕਸਟ੍ਰੈਡੀਸ਼ਨ ਵੀ ਆਲਮੋਸਟ ਕਿਸੇ ਮੂਮੈਂਟ 'ਤੇ ਵੀ ਦੇਖ ਸਕਦੇ ਹਾਂ, ਪਰ ਜਿਹੜਾ ਅਦਰਵਾਈਜ਼ ਪਾਰਟ US ਸਰਫ ਦਾ ਇੰਡੀਆ ਨੂੰ ਕੰਟਰੀ ਆਫ ਪਰਟੀਕੁਲਰ ਕੰਸਰਨ ਐਲਾਨਣਾ ਹੈ, ਜਾਂ ਭਾਰਤ ਦੇ ਉੱਤੇ ਆਰਥਿਕ ਪਾਬੰਦੀਆਂ, ਜਾਂ ਭਾਰਤ ਦੇ ਨਾਲ ਜਿਹੜੇ ਟ੍ਰੇਡ ਮਿਸ਼ਨ ਔਰ ਦੂਸਰੇ ਨੇ ਜਿਵੇਂ ਕੈਨੇਡਾ ਨੇ ਸਸਪੈਂਡ ਕੀਤਾ, ਉਸ ਲੈਵਲ ਦਾ ਐਕਸ਼ਨ ਜਿਹੜਾ ਅਸੀਂ ਨਹੀਂ ਦੇਖ ਰਹੇ। ਔਰ ਇਸ ਦੇ ਉੱਤੇ ਇਹ ਨਹੀਂ ਹੈ ਵੀ ਅਸੀਂ ਚਿੰਤਤ ਹੈ ਜਾਂ ਅਸੀਂ ਇਸ ਦੇ ਉੱਤੇ ਆਵਾਜ਼ ਚੁੱਕਦੇ ਹਾਂ ਜਾਂ ਅਸੀਂ ਆਪਣਾ ਕੰਸਰਨ ਜ਼ਾਹਰ ਕਰਦੇ ਹਾਂ। ਇੱਕ ਅੱਜ ਦੀ ਦਾ ਇਕੋਨੋਮਿਸਟ ਦੇ ਵਿੱਚ ਇੱਕ ਆਰਟੀਕਲ ਜਿਹੜਾ May 27 ਕੱਲ੍ਹ ਪਬਲਿਸ਼ ਹੋਇਆ, ਜਿਹਦਾ ਟਾਈਟਲ ਹੀ ਹੈ ਇਜ਼ ਅਮੈਰੀਕਾ ਗਿਵਿੰਗ ਨਰਿੰਦਰ ਮੋਦੀ ਐਨ ਈਜ਼ੀ ਰਾਈਡ, ਇਹਨੂੰ ਅਸੀਂ ਹੱਥ ਹੌਲਾ ਹੀ ਕਹਾਂਗੇ ਕਿ ਬਈ ਇਹ ਮੋਦੀ ਦੇ ਉੱਤੇ ਕੀ ਜਿਹੜਾ ਉਹਨੂੰ ਹਲਕੇਪਨ 'ਚ ਲਿਆ ਜਾ ਰਿਹਾ। ਦਾ ਵੈਸਟ ਇਜ਼ ਸਟਰਗਲਿੰਗ ਟੂ ਬੈਲੈਂਸ ਇੰਟਰਸਟ ਐਂਡ ਵੈਲਿਊਜ਼ ਇਨ ਇੰਡੀਆ, ਇਹ ਉਹਦਾ ਸਬ ਹੈਡਿੰਗ ਹੈ। ਕਿ ਜਿਹੜੇ ਪੱਛਮੀ ਮੁਲਕ ਨੇ, ਜਦੋਂ ਪੱਛਮੀ ਮੁਲਕ ਕਿਹਾ ਜਾਂਦਾ, ਲੀਡ ਤਾਂ ਜ਼ਾਹਰ ਹੈ ਅਮਰੀਕਾ ਕੋਲ ਹੈ, ਕਿ ਉਹ ਕੋਸ਼ਿਸ਼ ਕਰ ਰਿਹਾ ਵੀ ਇੱਕ ਪਾਸੇ ਇੰਡੀਆ ਵਾਇਲੇਟ ਕਰ ਰਿਹਾ ਇਨਸਾਨੀ ਹਕੂਕਾਂ ਨੂੰ, ਇੰਟਰਨੈਸ਼ਨਲ ਟੈਰਰਿਜ਼ਮ ਕਰ ਰਿਹਾ, ਰੋਗ ਸਟੇਟ ਵਾਲੀਆਂ ਕਰਤੂਤਾਂ ਨੇ ਰਸ਼ੀਆ ਚਾਈਨਾ ਵਾਲੀਆਂ, ਪਰ ਦੂਸਰੇ ਪਾਸੇ ਇੰਟਰਸਟ ਨੇ ਅਮਰੀਕਾ ਦੇ ਪੱਛਮੀ ਮੁਲਕਾਂ ਦੇ, ਜਿਵੇਂ ਚਾਈਨਾ ਦੇ ਅਗੇਂਸਟ ਜੇ ਉਹਨੂੰ ਐਜ਼ ਏ ਬੁਲਵਾਕ ਬਣਾਉਣਾ ਜਾਂ ਆਪਣੇ ਹਥਿਆਰ ਵੇਚਣੇ ਨੇ, ਜਾਂ ਉਹਨਾਂ ਦਾ ਸ਼ੇਅਰ ਨੰਬਰ ਹੀ 1,400,000,000 ਔਰ ਉਹ ਸਾਰੇ ਨੂੰ ਲੈ ਕੇ। ਸੋ ਇਸ ਆਰਟੀਕਲ ਦਾ ਇੱਕ ਹਿੱਸਾ ਤਾਂ ਜ਼ਾਹਰ ਹੈ ਉਹਨਾਂ ਨੇ ਕਰੰਟ ਤੋਂ ਸ਼ੁਰੂ ਕੀਤਾ ਕਿ ਵੀ ਕਿਵੇਂ ਇਲੈਕਸ਼ਨਾਂ ਹੋਣ ਜਾ ਰਹੀਆਂ, ਜੇ ਮੋਦੀ ਫਿਰ ਵਾਪਸ ਆਉਂਦਾ ਤਾਂ ਅਮਰੀਕਾ ਦੀ ਕੀ ਨੀਤੀ ਹੋਏਗੀ, ਫਿਰ ਅਰਵਿੰਦ ਕੇਜਰੀਵਾਲ ਦਾ ਕਿ ਭਾਈ ਉਹਨੂੰ ਜਦੋਂ ਅਰੈਸਟ ਕੀਤਾ ਤਾਂ ਜਰਮਨ ਡਿਪਲੋਮੈਟ ਨੇ ਕਿਹਾ ਕਿ ਕਾਨੂੰਨੀ ਪ੍ਰੋਸੈਸ ਫੋਲੋ ਹੋਣੀ ਚਾਹੀਦੀ ਹੈ, ਅਮਰੀਕਾ ਦੇ ਡਿਪਲੋਮੈਟ ਨੇ ਵੀ, ਸਟੇਟ ਡਿਪਾਰਟਮੈਂਟ ਨੇ ਕਿਹਾ, ਔਰ ਇੰਡੀਆ ਨੇ ਵੈਸਟ ਜਰਮਨੀ ਔਰ ਅਮਰੀਕਾ ਦੇ ਇੰਡੀਆ ਬੇਸਡ ਜਿਹੜੇ ਡਿਪਲੋਮੈਟ ਨੇ ਉਹਨਾਂ ਦੀਆਂ ਉਹਨਾਂ ਨੂੰ ਤਲਬ ਕਰਕੇ ਪ੍ਰੋਟੈਸਟ ਕੀਤਾ ਕਿ ਵੀ ਤੁਸੀਂ ਸਾਡੇ ਇੰਟਰਫੀਅਰ ਕਰ ਰਹੇ ਹੋ, ਸਾਡੀ ਫੇਅਰ ਪ੍ਰੋਸੈਸ ਹੈ ਹੀ ਹੈ। ਸੋ ਇਸ ਦੇ ਉੱਤੇ ਤਾਂ ਮੈਂ ਨਹੀਂ ਵਕਤ ਜ਼ਾਇਆ ਕਰਾਂਗਾ, ਕਿਉਂਕਿ ਉਹਨਾਂ ਨੇ ਇਸ ਦੇ ਉੱਤੇ ਕਿਹਾ ਕਿ ਵੀ ਇਸ ਤੋਂ ਜਿਹੜਾ ਅਮਰੀਕਾ ਜਾਂ ਦੂਜੇ ਨੇ ਉਹ ਭਾਰਤ ਦੇ ਨਾਲ ਕੋਈ ਵੀ ਇਸ ਕਿਸਮ ਦੀ ਗੱਲ ਨੂੰ ਛੋਣਾ ਇਰੀਟੇਸ਼ਨ ਵੀ ਸਮਝਦੇ ਨੇ। ਪਰ ਨਾਲ ਹੀ ਬਿਗਨਿੰਗ ਦੇ ਵਿੱਚ ਇਹਨੇ ਸਵਾਲ ਵੀ ਚੁੱਕਿਆ ਕਿ ਅੱਜ ਜਦੋਂ ਇਹ ਦੇਖਿਆ ਜਾ ਰਿਹਾ ਕਿ ਵੀ ਅਸੀਂ ਭਾਰਤ ਦੇ ਨਾਲ ਆਪਣੇ ਟ੍ਰੇਡ ਰਿਲੇਸ਼ਨ ਜਾਂ ਵਪਾਰਕ ਰਿਲੇਸ਼ਨ ਨੋਰਮਲ ਰੱਖੀਏ ਔਰ ਹੌਲੀ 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 ਜਿਹੜਾ ਉਸ ਨੂੰ ਦੂਸਰੇ ਪਾਸੇ ਵੀ ਅਸੀਂ ਵਰਾ ਲਾਂਗੇ ਜਾਂ ਪਰਚਾ ਲਾਂਗੇ ਜਾਂ ਉਹਨੂੰ ਠੀਕ ਰਸਤੇ 'ਤੇ ਲੈ ਆਵਾਂਗੇ, ਇਹ ਵੀ ਜਿਹੜਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਇਹਨਾਂ ਹਲਕਿਆਂ ਵੱਲੋਂ ਕਿ ਕੀ ਇਹ ਚੀਨ ਵਾਂਗ ਤਾਂ ਨਹੀਂ ਅਸੀਂ ਇਹ ਕਰ ਰਹੇ ਕਿ ਵੀ ਚੀਨ ਨੂੰ ਅਸੀਂ ਚੀਨ ਨਾਲ ਵਪਾਰ ਵਧਾਉਂਦੇ ਚਲੇ ਗਏ। ਇੱਕ ਜ਼ਮਾਨਾ ਸੀ ਚਾਈਨਾ ਦੇ ਉੱਤੇ ਇਕਨੋਮਿਕਲ ਸੈਂਕਸ਼ਨ ਸੀ, ਪਰ ਕਲਿੰਟਨ ਦੇ ਜ਼ਮਾਨੇ ਜਦੋਂ ਈਜ਼ ਆਊਟ ਹੋਣਾ ਸ਼ੁਰੂ ਹੋਇਆ ਉਦੋਂ ਆਰਗੂਮੈਂਟ ਇਹ ਦਿੱਤਾ ਜਾ ਰਿਹਾ ਸੀ ਕਿ ਵੀ ਬਜਾਏ ਅਸੀਂ ਬਿਲਕੁਲ ਕੱਟ ਆਫ ਕਰਕੇ ਕਿਸੇ 'ਚ ਸੁਧਾਰ ਕਰ ਸਕੀਏ, ਬਿਹਤਰ ਇਹ ਹੋਏਗਾ ਕਿ ਅਸੀਂ ਉਹਨਾਂ ਦੇ ਨਾਲ ਜਿਹੜਾ ਹੈ ਉਹ
ਕੋਰਿਲੇਟ ਕਰੀਏ ਜਾਂ ਉਹਨਾਂ ਦੇ ਨਾਲ ਅਸੀਂ ਕੋਆਪਰੇਟ ਕਰੀਏ ਔਰ ਇਵੈਂਚੁਅਲੀ ਅਸੀਂ ਉਹਨਾਂ ਨੂੰ ਠੀਕ ਰਸਤੇ ਤੇ ਲਿਆ ਸਕਦੇ ਹਾਂ। ਪਰ ਉਹਨਾਂ ਨੇ ਕਿਹਾ ਵੀ ਚਾਈਨਾ ਉਹਨੇ ਦੂਸਰੇ ਪਾਸੇ ਵੀ ਚੈਲੰਜ ਬਣ ਗਿਆ ਵਪਾਰਕ ਐਂਗਲ ਤੋਂ, ਤਾਂ ਜੋ ਉਹਦਾ ਸਿਸਟਮ ਸੀ ਉਹ ਤਾਂ ਰਾਦਰ ਵਰਸਟ ਹੁੰਦਾ ਗਿਆ, ਉਹਨੂੰ ਲੱਗਿਆ ਕਿ ਬਈ ਇਸ ਦਾ ਦੀ ਕੋਈ ਜਿਹੜੀ ਹੈ ਅਕਾਊਂਟੇਬਿਲਟੀ ਨਹੀਂ ਹੈ। ਸੋ ਇੱਕ ਖਦਸ਼ਾ ਉਹ ਇਸ ਦੇ ਉੱਤੇ ਜਿਹੜਾ ਉਹ ਕੇਂਦਰਿਤ ਕਰਦੇ ਨੇ ਔਰ ਜਿਹੜਾ ਰੈਲੇਵੈਂਟ ਪਾਰਟ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਕਿ ਵੀ ਇਹ ਜਦੋਂ ਇਸ ਲੈਵਲ ਦੇ ਉੱਤੇ ਗੱਲ ਚੱਲ ਰਹੀ ਹੈ ਫਿਰ ਇਹ ਦੇਖਣ ਵਾਲੀ ਗੱਲ ਹੈ। ਸਟਿਲ ਆਸਕ ਦਾ ਸੇਮ ਵੈਸਟਰਨ ਆਫੀਸ਼ਲਸ ਵੈਦਰ ਦੇਅਰ ਕਰੰਟ ਅਪਰੋਚ ਟੂ ਇੰਡੀਆ ਇਜ਼ ਵਰਕਿੰਗ ਐਂਡ ਮੋਸਟ ਸਾਊਂਡ ਅਨਸ਼ੋਰ ਐਟ ਬੈਸਟ। ਬਹੁਤਿਆਂ ਨੂੰ ਲੱਗਦਾ ਵੀ ਅਸੀਂ ਇਹਦੇ ਬਾਰੇ ਨਹੀਂ ਕਹਿ ਸਕਦੇ ਵੀ ਇਹ ਅਪਰੋਚ ਸਾਡੀ ਕਿੰਨੀ ਕੰਮ ਕਰ ਰਹੀ ਹੈ। ਇਹ ਫਿਊ ਕਲੇਮ ਪ੍ਰੋਗਰੈਸ ਔਨ ਇੰਡੀਵਿਜੁਅਲ ਪੋਲੀਟੀਕਲ ਕੇਸਿਸ ਦੇਅਰ ਇਜ਼ ਪ੍ਰਾਈਵੇਟਲੀ ਬਟ ਦੇਅਰ ਇਜ਼ ਗਰੋਇੰਗ ਐਂਗਜ਼ਾਇਟੀ ਅਮੰਗ ਦੈਮ ਅਬਾਊਟ ਇੰਡੀਆਜ਼ ਟ੍ਰੈਜੈਕਟਰੀ ਐਂਡ ਸਮ ਵਰੀ ਦੈਟ ਬਾਈ ਫੇਲਿੰਗ ਟੂ ਬੈਟਰ ਇਨਕੋਰਪੋਰੇਟ ਪੋਲੀਟੀਕਲ ਵੈਲਿਊਜ਼ ਇਨ ਦੇਅਰ ਡੀਲਿੰਗਸ ਔਰ ਟੂ ਕੋਆਰਡੀਨੇਟ ਕਾਮਨ ਪੋਜੀਸ਼ਨਸ ਦੈਟ ਪ੍ਰੋਟੈਕਟ ਦੈਮ ਫਰੋਮ ਰੈਕਰੀਮੇਸ਼ਨ ਵੈਸਟਰਨ ਗਵਰਨਮੈਂਟਸ ਆਰ ਮੇਕਿੰਗ ਦਾ ਸੇਮ ਮਿਸਟੇਕਸ ਦੇ ਡਿਡ ਵਿਦ ਚਾਈਨਾ ਐਟ ਏ ਸਿਮਿਲਰ ਸਟੇਜ ਆਫ ਡਿਵੈਲਪਮੈਂਟ। ਉਹੀ ਗਲਤੀ ਅਸੀਂ ਇੰਡੀਆ ਨਾਲ ਰਿਲੇਸ਼ਨਸ਼ਿਪ 'ਚ ਦੁਹਰਾ ਰਹੇ ਹਾਂ ਜੋ ਅਸੀਂ ਚਾਈਨਾ ਦੇ ਨਾਲ ਦੁਹਰਾਈ। ਸੱਚ ਡਾਊਟਸ ਹੈਵ ਰੀਸੈਂਟਲੀ ਇੰਟੈਂਸੀਫਾਈਡ ਫੋਲੋਇੰਗ ਦਾ ਅਲੈਜਡ ਇੰਡੀਅਨ ਅਸੈਸੀਨੇਸ਼ਨ ਆਫ ਸਿੱਖ ਸੈਪਰੇਟਿਸਟ ਇਨ ਕੈਨੇਡਾ ਲਾਸਟ ਈਅਰ, ਦਾ ਅਟੈਂਪਟਡ ਕਿਲਿੰਗ ਆਫ ਅਨਦਰ ਇਨ ਅਮੈਰੀਕਾ ਐਂਡ ਰੈਵਲੇਸ਼ਨਸ ਅਬਾਊਟ ਇੰਡੀਅਨ ਸਪਾਇੰਗ ਇਨ ਆਸਟ੍ਰੇਲੀਆ। ਉਹਨਾਂ ਨੇ ਕਿਹਾ ਵੀ ਇਹ ਜਿਹੜਾ ਇਹਨਾਂ ਦਾ ਐਟੀਚਿਊਡ ਹੈ ਵੈਸਟਰਨ ਪਾਵਰਸ ਦਾ, ਇਹ ਤਿੰਨ ਘਟਨਾਵਾਂ 'ਚੋਂ ਹੁਣੇ ਹੀ ਦੇਖਣ 'ਚ ਆਇਆ ਵੀ ਹਰਦੀਪ ਸਿੰਘ ਨਿੱਜਰ ਨਾਂ ਨਹੀਂ ਲਿਆ ਉਹਨਾਂ ਨੇ ਕਿ ਸਿੱਖ ਸੈਪਰੇਟਿਸਟ ਦਾ ਮਰਡਰ ਅਮਰੀਕਾ ਦੇ ਵਿੱਚ ਜਿਹੜਾ ਪਲੈਂਡ ਮਰਡਰ ਸੀ ਔਰ ਸਪਾਈ ਨੈਸਟ ਇਨ ਆਸਟ੍ਰੇਲੀਆ ਜਿਹੜਾ ਵਾਸ਼ਿੰਗਟਨ ਪੋਸਟ ਨੇ ਪੋਲ ਖੋਲ੍ਹੇ ਕਿ ਇੰਡੀਆ ਜਿਹੜਾ ਆਸਟ੍ਰੇਲੀਅਨ ਸਪਾਈ ਚੀਫ ਹੈ ਉਹਨੇ ਕਿਹਾ ਸੀ ਕਿ ਆਸਟ੍ਰੇਲੀਆ ਹੈਜ਼ ਬਿਕਮ ਦਾ ਨੈਸਟ ਆਫ ਇੰਡੀਅਨ ਸਪਾਈਜ਼, ਆਲਣਾ ਬਣਿਆ ਹੋਇਆ। ਉਹਨਾਂ ਨੇ ਕਿਹਾ ਵੀ ਇੰਡੀਆ ਨੇ ਭਾਵੇਂ ਜਿਹੜਾ ਦੂਸਰੀਆਂ ਅਸੈਸੀਨੇਸ਼ਨਸ ਨੂੰ ਤਾਂ ਡਿਨਾਈ ਕੀਤਾ ਬਟ ਹੈਜ਼ ਨਾਟ ਨੋ ਕਮੈਂਟ ਔਨ ਆਸਟ੍ਰੇਲੀਅਨ ਸਪਾਇੰਗ ਐਲੀਗੇਸ਼ਨ। ਮਤਲਬ ਉਹਨਾਂ ਨੇ ਦੋਜ਼ ਕੰਬਾਈਂਡ ਵਿਦ ਮੋਦੀਜ਼ ਰਿਫਿਊਜ਼ਲ ਟੂ ਕੰਡੈਮ ਰਸ਼ੀਆਜ਼ ਇਨਵੇਜ਼ਨ ਆਫ ਯੂਕਰੇਨ ਔਰ ਟੂ ਹੈਲਪ ਪ੍ਰਮੋਟ ਡੈਮੋਕ੍ਰੇਸੀ ਇਨ ਮਿਆਂਮਾਰ ਐਂਡ ਬੰਗਲਾਦੇਸ਼ ਆਰ ਕ੍ਰਿਸਟਲਾਈਜ਼ਿੰਗ ਕੰਸਰਨਸ ਅਮੰਗ ਸਮ ਆਫੀਸ਼ਲਸ ਦੈਟ ਦੇਅਰ ਬਿਗ ਗੈਂਬਲ ਔਨ ਇੰਡੀਆ ਮੇ ਨਾਟ ਪੇ ਆਫ। ਉਹਨਾਂ ਨੇ ਕਿਹਾ ਵੀ ਆਹ ਜੋ ਕੀਤਾ ਇਹਨਾਂ ਨੇ ਤਿੰਨ ਕਰਤੂਤਾਂ ਪਲੱਸ ਇੰਡੀਆ ਦੀ ਯੂਕਰੇਨ ਦੇ ਮਾਮਲੇ 'ਚ ਰਸ਼ੀਆ ਦੀ ਹਮਾਇਤ, ਈਵਨ ਮਿਆਂਮਾਰ ਔਰ ਬੰਗਲਾਦੇਸ਼ ਉਸ 'ਚ ਅਮਰੀਕਾ ਉੱਥੇ ਡੈਮੋਕ੍ਰੇਸੀ ਇਸਟੈਬਲਿਸ਼ ਕਰਨਾ ਚਾਹੁੰਦਾ, ਇੰਡੀਆ ਜਿਹੜਾ ਹੈ ਉਹ ਅਰਿਸਟੋਕ੍ਰੈਟਿਕ ਰਿਜੀਮ ਔਰ ਉਹਨਾਂ ਦੇ ਦੂਜਿਆਂ ਦੇ ਨਾਲ ਖੜ੍ਹਾ। ਉਹਨਾਂ ਨੇ ਕਿਹਾ ਵੀ ਇਸ ਤੋਂ ਇਹ ਲੱਗਦਾ ਕਿ ਵੀ ਇਹ ਜਿਹੜੀ ਸਾਡੀ ਅਪਰੋਚ ਹੈ ਇਹ ਠੀਕ ਔਰ ਸਾਨੂੰ ਇਹ ਗੱਲ ਐਮਫੇਸਾਈਜ਼ ਕਰਨੀ ਚਾਹੀਦੀ ਹੈ ਆਪਣੇ ਲੋਬਿੰਗ ਐਫਰਟਸ ਦੇ ਵਿੱਚ ਵੀ ਇੱਥੇ ਕਿ ਤੁਸੀਂ ਉਹੀ ਮਿਸਟੇਕ ਕਰ ਰਹੇ ਹੋ ਜੋ ਤੁਸੀਂ ਚਾਈਨਾ ਦੇ ਨਾਲ ਕੀਤੀ ਔਰ ਤੁਸੀਂ ਇਹਨਾਂ ਨੂੰ ਕੋਈ ਲੀਵਰੇਜ ਨਾ ਦਿਓ, ਕੋਈ ਇਹਨਾਂ ਨੂੰ ਲੂਜ਼ ਰੋਪ ਨਾ ਦਿਓ ਕਿ ਜੀ ਇਹਦੇ ਨਾਲ ਤੁਸੀਂ ਜਿਹੜਾ ਇਹਨਾਂ ਨਾਲ ਇੰਟਰੈਕਟ ਕਰਕੇ ਇਹਨਾਂ ਨੂੰ ਠੀਕ ਰਸਤੇ 'ਤੇ ਲਿਆਓਗੇ। ਹੁਣ ਅੱਗੋਂ ਜਿਹੜਾ ਇਹ ਆਰਟੀਕਲ ਕੰਟੀਨਿਊ ਹੁੰਦਾ, ਵੀ ਹੈਵ ਟੂ ਆਸਕ ਅਵਰ ਸੈਲਵਸ ਇਫ ਵੀ ਸਕਸੀਡ ਇਨ ਸਟਰੈਂਥਨਿੰਗ ਇੰਡੀਆ ਵਿਲ ਦੈਟ ਕਮ ਬੈਕ ਟੂ ਹਾਂਟ ਅਸ, ਕਿ ਬਈ ਇਹ ਸਵਾਲ ਅਸੀਂ ਪੁੱਛੀਏ ਕਿ ਵੀ ਜੇ ਅਸੀਂ ਇਵੇਂ ਹੀ ਇੰਡੀਆ ਪ੍ਰਤੀ ਉਹਨੂੰ ਮਜ਼ਬੂਤ ਕਰਨ ਦੀ ਪਹੁੰਚ ਰੱਖਾਂਗੇ ਇਹਦਾ ਸਾਨੂੰ ਪਛਤਾਵਾ ਨਹੀਂ ਹੋਏਗਾ, ਜਾਂ ਇਹੀ ਵਾਪਸ ਉਹ ਜਿਵੇਂ ਇੱਕ ਉਹ ਖੇਡ ਹੁੰਦੀ ਹੈ ਵੀ ਤੁਸੀਂ ਸੁੱਟਦੇ ਹੋ ਵਾਪਸ ਆ ਕੇ ਤੁਹਾਨੂੰ ਉਹ ਵੱਜਦਾ ਕਿ ਬਈ ਉਹ ਤੁਹਾਨੂੰ ਹਾਂਟ ਤਾਂ ਨਹੀਂ ਕਰੇਗੀ, ਸਮਰ ਸਾਲਟ ਉਹਨੂੰ ਕਹਿੰਦੇ ਨੇ। ਸੇਜ਼ ਵਨ ਫਾਰਮਰ ਵੈਸਟਰਨ ਆਫੀਸ਼ੀਅਲ
ਹੂ ਵਰਕਡ ਔਨ ਇੰਡੀਆ ਪਾਲਿਸੀ। ਫਿਰ ਉਹਨਾਂ ਹੀ ਆਫੀਸ਼ੀਅਲ ਕਹਿੰਦਾ ਇੰਡੀਆ ਨੀਡਸ ਅਸ ਮੋਰ ਦੈਨ ਵੀ ਥਿੰਕ ਐਂਡ ਸੋ ਵੀ ਕੈਨ ਅਫੋਰਡ ਟੂ ਐਕਚੁਲੀ ਡੂ ਦਾ ਥਿੰਗਸ ਦੈਟ ਵੀ ਆਰ ਨੋਟ ਡੂਇੰਗ ਟੂਡੇ। ਉਹਨਾਂ ਨੇ ਕਿਹਾ ਵੀ ਅਸੀਂ ਸਮਝਦੇ ਹਾਂ ਜੀ ਸਾਨੂੰ ਲੋੜ ਹੈ ਇੰਡੀਆ ਦੀ, ਸਾਨੂੰ ਇਹ ਸਮਝਣਾ ਚਾਹੀਦਾ ਇੰਡੀਆ ਨੂੰ ਸਾਡੀ ਜ਼ਿਆਦਾ ਲੋੜ ਹੈ ਔਰ ਸਾਨੂੰ ਪ੍ਰੈਸ਼ਰ ਬਿਲਟ ਕਰਨਾ ਚਾਹੀਦਾ, ਜੋ ਅਸੀਂ ਨਹੀਂ ਕਰ ਰਹੇ ਉਹ ਸਾਨੂੰ ਉੱਥੇ ਕਰਨ ਦੀ ਲੋੜ ਹੈ ਔਰ ਇੰਡੀਆ ਨੀਡਸ ਅਸ ਮੋਰ ਫਾਰ ਮੋਰ ਦੈਨ ਵੀ ਥਿੰਕ ਐਂਡ ਸੋ ਵੀ ਕੈਨ ਅਫੋਰਡ ਟੂ ਐਕਚੁਲੀ ਡੂ ਦਾ ਥਿੰਗਸ ਦੈਟ ਵੀ ਆਰ ਨੋਟ ਡੂਇੰਗ ਐਨੀ ਟੂਡੇ। ਅਲਟਰਨੇਟਿਵਲੀ ਅਪਰੋਚਿਸ ਇਨਕਲੂਡ ਸਪੀਕਿੰਗ ਆਊਟ ਮੋਰ ਕੰਸਿਸਟੈਂਟਲੀ with allies on political issues and using western technology investment and support for indian diplomatic initiatives as leverages such policies alone might not make india change course but they would demonstrate a consistent concern both to india's government and to democracies in jeopardy elsewhere in the global south। ye theek hai assi pressure rakhi hai unna de naal ਇਹ ਘੱਟੋ ਘੱਟ ਅਸੀਂ ਜੈਪਰਡਾਈਜ਼ ਨਾ ਕਰੀਏ ਕਿ ਵੀ ਇੰਡੀਆ ਜਿਹੜਾ ਉਹ ਖੁੱਲ੍ਹ ਖੇਡ ਇਸ ਸਾਰੇ ਚੁੱਲ੍ਹੇ। ਈਵਨ ਸੋ ਇਹ ਸ਼ਿਫਟ ਇਨ ਦਾ ਵੈਸਟ ਕਰੰਟ ਅਪਰੋਚ ਇਜ਼ ਅਨਲਾਈਕਲੀ ਟੂ ਅਕਰ ਸੂਨ। ਇਹ ਵੀ ਇਹਨੇ ਪ੍ਰੈਡਿਕਟ ਕੀਤਾ ਕਿ ਵੀ ਇਹ ਲੱਗਦਾ ਨਹੀਂ ਹੈ ਕਿ ਵੀ ਇਹ ਜਿਹੜੀ ਵੈਸਟ ਦੀ ਇਹ ਅਪਰੋਚ ਹੈ ਕਿ ਇੰਡੀਆ ਨੂੰ ਬਾਂਹ ਮਰੋੜੋ ਔਰ ਇਹ ਜਲਦੀ ਹੋਣ ਵਾਲੀ ਨਹੀਂ ਹੈ। ਕਿਉਂ? That is largely because of America. America under President Joe Biden, doubts about India are often voiced within the State Department. ਕਿ State Department ਜਦੋਂ discussion ਹੁੰਦੀ ਹੈ ਭਾਰਤ ਬਾਰੇ ਇਸ਼ੂ ਚੁੱਕਿਆ ਜਾਂਦਾ ਹੈ। But India policy is dominated by National Security Council, the Commerce Department and the Pentagon. ਇਹ ਤਿੰਨੋਂ ਮਹਿਕਮੇ ਆਈਡੈਂਟੀਫਾਈ ਕੀਤੇ, ਅਸੀਂ ਵੀ ਕੀਤੇ ਹੋਏ ਨੇ ਕਿ ਬਈ ਲਾ ਇਨਫੋਰਸਮੈਂਟ ਵਾਲੇ ਡਿਫਰੈਂਟਲੀ ਸੋਚ ਰਹੇ ਹੁੰਦੇ ਨੇ, ਪੈਂਟਾਗਨ ਮਿਲਟਰੀ ਸਟ੍ਰੈਟਜਿਕ ਇੰਟਰਸਟ ਅਗੇਂਸਟ ਚਾਈਨਾ, ਫਿਰ ਕਮਰਸ ਡਿਪਾਰਟਮੈਂਟ ਸੌਦੇਬਾਜ਼ੀ ਦੁਕਾਨਾਂ ਵਪਾਰ ਉਹਨਾਂ ਨੇ, ਔਰ ਤੀਸਰਾ ਜਿਹੜਾ ਉਹ ਨੈਸ਼ਨਲ ਸਿਕਿਉਰਟੀ ਕੌਂਸਲ, ਉਹੀ ਚਾਈਨਾ ਦੇ ਨਾਲ ਐਜ਼ ਏ ਬੁੱਲ ਵਾਕ ਚਾਈਨਾ ਦੇ ਅਗੇਂਸਟ। ਉਹਨਾਂ ਕਿਹਾ ਉਹਨਾਂ ਦਾ ਡਿਫਰੈਂਟ ਪਹੁੰਚ ਹੈ। ਵਨ ਕੰਸੀਕੁਐਂਸ ਇਜ਼ ਦੈਟ ਬਾਈਡਨ ਐਡਮਿਨਿਸਟ੍ਰੇਸ਼ਨ ਹੈਜ਼ ਰਸਿਸਟਿਡ a recommendation by bipartisan federal commission on religious freedom to list india as a country of particular concern. unne kya bhi samne hai natija bhi unna tinna da zor hai isse karke us surf jadon eh recommend karda hai 5 saal ho gaye ne recommend karde ke india nu country of particular concern elano oh us nu block kar dende ne aur world donald trump to win in november he would probably be even more permissive given his previous chumminess with Mr. Modi. ਉਹਨਾਂ ਨੇ ਕਿਹਾ ਬਾਈਡਨ ਦਾ ਤਾਂ ਇਹ ਐਟੀਚਿਊਡ ਐਡਮਿਨਿਸਟ੍ਰੇਸ਼ਨ ਦਾ, ਪਰ ਉਹਨਾਂ ਕਿਹਾ ਜੇ ਟਰੰਪ ਜਿੱਤ ਗਿਆ ਉਹ ਹੋਰ ਵੀ ਦੋਸਤਾਨਾ ਹੋਏਗਾ ਮੋਦੀ ਬਾਰੇ, ਕਿਉਂਕਿ ਉਹਦਾ ਜੋ ਪਹਿਲਾ ਰੈਕਰਡ ਹੈ ਉਹ ਇਸੇ ਲਾਈਨ ਦੇ ਉੱਤੇ ਹੀ ਹੈ। ਅਮੰਗ ਲਾਈਕ ਮਾਈਂਡਡ ਡੈਮੋਕ੍ਰੇਸੀਜ ਦੇਅਰ ਇਜ਼ ਲਿਟਲ ਐਪੀਟਾਈਟ ਫਾਰ ਕਨਫਰੰਟੇਸ਼ਨ ਈਦਰ, ਕਿ ਹੁਣ ਹੋਰ ਵੀ ਜਿਹੜੀਆਂ ਡੈਮੋਕ੍ਰੇਸੀਜ਼ ਨੇ ਬਾਹਰਲੇ ਉਹਨਾਂ ਦਾ ਕੋਈ ਰੁਝਾਨ ਨਹੀਂ ਲੱਗਦਾ ਕਿ ਉਹ ਇੰਡੀਆ ਨਾਲ ਕੋਈ ਟਕਰਾਅ ਦਾ ਮੂਡ ਲੈਣਾ ਚਾਹੁੰਦਾ। ਈਵਨ ਆਫਟਰ ਕੈਨੇਡਾ ਰਿਵੀਲਡ ਦਾ ਅਲੈਜਡ ਅਸੈਸੀਨੇਸ਼ਨ ਇਟਸ ਪਾਰਟਨਰਸ ਇਨ ਦਾ ਫਾਈਵ ਆਈਜ਼ ਇੰਟੈਲੀਜੈਂਸ ਸ਼ੇਅਰਿੰਗ ਗਰੁੱਪਿੰਗ ਅਮੈਰੀਕਾ ਬ੍ਰਿਟੇਨ ਆਸਟ੍ਰੇਲੀਆ ਨਿਊਜ਼ੀਲੈਂਡ ਵਰ ਸਲੋ ਟੂ ਸ਼ੋ ਸੋਲੀਡੈਰਿਟੀ। ਉਹਨੇ ਕਿਹਾ ਜਦੋਂ ਕੈਨੇਡਾ ਨੇ ਐਲਾਨ ਵੀ ਕਰ ਦਿੱਤਾ
ਬਾਕੀਆਂ ਨੇ ਕੋਈ ਜਿਹੜਾ ਹੁੰਗਾਰਾ ਨਹੀਂ ਭਰਿਆ, ਬੜਾ ਹੌਲੀ ਹੌਲੀ ਮਗਰ ਆਏ। ਬ੍ਰਿਟਨ ਐਂਡ ਆਸਟ੍ਰੇਲੀਆ ਆਰ ਪ੍ਰੀ ਆਕੂਪਾਈਡ ਵਿਦ ਸਟ੍ਰਾਈਕਿੰਗ ਟ੍ਰੇਡ ਡੀਲਸ ਵਿਦ ਇੰਡੀਆ ਐਂਡ ਕੋਆਪਰੇਟਿੰਗ ਔਨ ਡਿਫੈਂਸ। ਉਹਨਾਂ ਨੇ ਕਿਹਾ ਜੀ ਆਸਟ੍ਰੇਲੀਆ ਇੰਗਲੈਂਡ ਤਾਂ ਉਹਦੇ ਨਾਲ ਟ੍ਰੇਡ ਡੀਲ ਸਾਈਨ ਕਰ ਰਹੇ ਨੇ ਇੰਡੀਆ ਨਾਲ ਡਿਫੈਂਸ। ਦਾ ਯੂਰਪੀਅਨ ਯੂਨੀਅਨ ਰੇਜ਼ਸ ਹਿਊਮਨ ਰਾਈਟਸ ਇਸ਼ੂਜ਼ ਇਨ ਏ ਰੈਗੂਲਰ ਮੀਟਿੰਗ ਵਿਦ ਇੰਡੀਆ। ਯੂਰਪੀਅਨ ਯੂਨੀਅਨ ਰੇਜ਼ ਕਰਦੀ ਹੈ ਬਟ ਸਟਰਗਲਸ ਟੂ ਰੀਚ ਕੰਸੈਂਸਸ ਅਮੰਗ ਮੈਂਬਰ ਸਟੇਟਸ। ਉੱਥੇ ਵੀ ਅੱਜ ਕੱਲ੍ਹ ਜਿਹੜਾ ਉਹ ਕਾਫੀ ਖਿੱਚਤੂ ਚੱਲ ਰਹੀ ਹੈ ਯੂਰਪੀਅਨ ਯੂਨੀਅਨ ਦੇ ਮੁਲਕਾਂ 'ਚ, ਜਿਹੜੇ ਫਾਰ ਰਾਈਟ ਆਈਡੀਓਲੋਜੀ ਵਾਲੇ ਨੇ ਉਹ ਅੱਗੇ ਆ ਰਹੇ ਨੇ, ਉਹਨਾਂ ਦੇ ਆਪਣੇ ਇੰਟਰਸਟ ਨੇ। ਔਰ ਫਿਰ ਇਹ ਆਰਟੀਕਲ ਕੰਟੀਨਿਊ ਹੁੰਦਾ, ਵਟ ਈਵੈਂਟਸ ਕੁਡ ਚੇਂਜ ਦਿਸ ਸਟੈਂਸ, ਕਿ ਇਹ ਜਿਹੜੀ ਅਮਰੀਕਾ ਦੀ ਸੌਫਟ ਨੀਤੀ ਹੈ ਜਿਹਦੀ ਵਜ੍ਹਾ ਕਰਕੇ ਆਸਟ੍ਰੇਲੀਆ ਜਾਂ UK ਉਹ ਟ੍ਰੇਡ ਵੀ ਕਰਨਾ ਚਾਹੁੰਦੇ ਨੇ ਔਰ ਟ੍ਰੇਡ ਡੀਲ ਸਾਈਨ ਕਰ ਰਹੇ ਨੇ, ਐਸਾ ਕੀ ਹੈ ਕਿ ਵੀ ਇਹ ਨੀਤੀ ਉਹਨਾਂ ਦੀ ਬਦਲੇ? ਬਿਲਕੁਲ, ਵਨ ਵੁੱਡ ਬੀ ਏ ਸਵੀਅਰ ਬਾਊਟ ਆਫ ਕਮਿਊਨਲ ਵਾਇਲੈਂਸ। ਉਹਨਾਂ ਕਿਹਾ ਵੀ ਇੱਕ ਤਾਂ ਇਹ ਹੈ ਕਿ ਭਾਰਤ ਦੇ ਵਿੱਚ ਕੋਈ ਇਕਦਮ ਫਿਰਕੂ ਦੰਗੇ ਸ਼ੁਰੂ ਹੋ ਜਾਣ, ਮਾਰ ਮਰਾਈਆ ਹਿੰਦੂ ਤਵੀਆਂ ਦਾ ਹੋਏ, ਫਿਰ ਉਹਨੇ ਹਿੰਦੂ ਵਿਜੀਲਾਂਟੇ ਗਰੁੱਪਸ ਮੁਸਲਮਾਨਾਂ ਨਾਲ ਉਹਨਾਂ ਦਾ ਕੀ ਹੈ, ਔਰ ਕਿਵੇਂ ਜਿਹੜਾ ਉਹ ਹੁਣ ਮੋਦੀ ਦਾ ਪ੍ਰਚਾਰ ਹੈ ਕਿ ਜਿਹ ਕਾਂਗਰਸ ਜਿਹੜੀ ਹੈ ਉਹ ਹਿੰਦੂਆਂ ਦੀ ਵੈਲਥ ਲੈ ਲਏਗੀ ਮੁਸਲਮਾਨਾਂ 'ਚ ਵੰਡ ਦੇਗੀ, ਇਸ ਸਾਰੇ ਦੇ ਉੱਤੇ ਜਾਂ ਮੋਦੀ ਜਿਹੜਾ ਉਹ ਵੋਟ ਜਿਹਾਦ ਦੀ ਗੱਲ ਕਰ ਰਿਹਾ। ਅੱਜ ਵੀ ਉਹਨੇ ਬੰਗਾਲ ਦੇ ਵਿੱਚ ਕਿਹਾ ਕਿ ਜੀ ਮਮਤਾ ਬੈਨਰਜੀ ਵੋਟ ਜਿਹਾਦ ਕਰ ਰਹੀ ਹੈ ਔਰ ਜਿਹੜਾ ਬਾਰਡਰ ਵੈਸਟ ਬੰਗਾਲ ਦਾ ਬੰਗਲਾਦੇਸ਼ ਨਾਲ ਲੱਗਦਾ ਉੱਥੇ ਘੁਸਪੈਠੀਆਂ ਨੂੰ ਸੈਟਲ ਕੀਤਾ ਜਾ ਰਿਹਾ ਔਰ ਉਹ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਫਿਰ ਇਹ ਉਹਨਾਂ ਨੇ ਕਿਹਾ ਵੀ ਇੱਕ ਸਟਾਂਸ ਤਾਂ ਇਹ ਹੋ ਸਕਦਾ ਵੀ ਇਸ ਲੈਵਲ ਦਾ ਹੋਏ ਕਿ ਵੈਸਟਰਨ ਡੈਮੋਕ੍ਰੇਸੀ ਦਾ ਐਟੀਚਿਊਡ ਬਦਲੇ, ਪਰ ਉਹਨਾਂ ਨੇ ਕਿਹਾ ਵੀ ਇਹ ਇਸ ਕਿਸਮ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਇੱਕ ਵਾਰ ਜ਼ਰੂਰ ਹੋਇਆ 2002 'ਚ ਜਦੋਂ ਗੁਜਰਾਤ ਦੇ ਵਿੱਚ ਮੁਸਲਮਾਨਾਂ ਦੀ ਨਸਲਕੁਸ਼ੀ ਨੇ ਕੀਤੀ ਮੋਦੀ ਨੇ, ਪਰ ਹੁਣ ਦੇਖੋ ਕਿ ਵੀ ਈਵਨ ਗਜ਼ਾ ਦੇ ਵਿੱਚ ਕੀ ਹੋ ਰਿਹਾ ਜਾਂ ਚਾਈਨਾ ਨੇ ਕਿਵੇਂ ਮੁਸਲਮਾਨਾਂ ਦਾ ਸਿੰਘਕਿਆਂਗ ਦੇ ਵਿੱਚ ਮਾਸ ਇੰਟਰਨਮੈਂਟ ਕੀਤੀ ਹੈ, ਪਰ ਉਹਦੇ ਨਾਲ ਕੋਈ ਦੁਨੀਆ 'ਚ ਫਰਕ ਨਹੀਂ ਪੈਂਦਾ। ਅਨਦਰ ਰਿਸਕ ਇਜ਼ ਦੈਟ ਮਿਸਟਰ ਮੋਦੀਜ਼ ਮਸਲ ਫਲੈਕਸਿੰਗ ਰੀਚਿਜ ਡੀਪਰ ਇਨ ਟੂ ਇੰਡੀਆਜ਼ ਡਾਇਸਪੋਰਾ, ਕਿ ਵੀ ਜੋ ਇਹਨਾਂ ਨੇ ਕਿਲਿੰਗ ਸਪਰੀ ਮਸਕੂਲਰ ਹੁੰਦਾ ਕਿ ਵੀ ਤੁਸੀਂ ਸ਼ਕਤੀਸ਼ਾਲੀ ਅੰਦਾਜ਼ ਇਹ ਹੋਰ ਵੀ ਵਧੇ। ਕੈਨੇਡਾ ਨਾਲ ਆਲਰੇਡੀ ਇੰਡੀਆ ਦੇ ਜਿਹੜੇ ਨੇ ਰਿਲੇਸ਼ਨਸ਼ਿਪ ਉਹ ਵਿਗੜੀ ਹੋਈ ਹੈ ਔਰ ਅਮੈਰੀਕਾ ਨੇ ਆਲਰੇਡੀ ਇਨਵੈਸਟੀਗੇਸ਼ਨ ਔਰ ਪ੍ਰਾਈਵੇਟਲੀ ਵੀ ਉਹਨਾਂ ਨੂੰ ਕਿਹਾ ਕਿ ਵੀ ਇਹ ਜਿਹੜਾ ਤੁਸੀਂ ਇਹਨੂੰ ਅੱਖ ਰੱਖੋ ਇਸ ਦੇ ਉੱਤੇ, ਪਰ ਉਹ ਪ੍ਰਾਈਵੇਟਲੀ ਕਿਹਾ ਤਾਂ ਕਿ ਰਿਲੇਸ਼ਨਸ਼ਿਪ ਖਰਾਬ ਨਾ ਹੋਏ। ਸਮ ਵੈਸਟਰਨ ਅਫੀਸ਼ੀਅਲਸ ਬਿਲੀਵ ਦੈਟ ਇੰਡੀਆ ਵਿਲ ਹੈਂਥ ਫੋਰਥ ਸ਼ੋ ਮੋਰ ਰੈਸਟਰੇਂਟ ਔਰ ਐਟ ਲੀਸਟ ਪ੍ਰੈਕਟਿਸ ਬੈਟਰ ਟ੍ਰੇਡ ਕਰਾਫਟ, ਬਟ ਅਨਦਰ ਸੱਚ ਇੰਸੀਡੈਂਟ ਵੁੱਡ ਟ੍ਰਿਗਰ ਏ ਮੱਚ ਡੀਪਰ ਡਿਪਲੋਮੈਟਿਕ ਕ੍ਰਾਈਸਿਸ, ਕਿ ਜਿਵੇਂ ਇੰਡੀਆ ਨੇ ਹਰਦੀਪ ਸਿੰਘ ਨਿੱਜਰ ਦਾ ਮਰਡਰ ਕੀਤਾ ਅਮਰੀਕਾ ਪਲਾਟ ਹੋਇਆ, ਕਿ ਇੰਡੀਆ ਨੇ ਜੇ ਡਿਜ਼ਿਸਟ ਨਾ ਕੀਤਾ ਕੋਈ ਘਟਨਾ ਹੋਰ ਕੀਤੀ, ਫਿਰ ਜਿਹੜਾ ਆਲਟਰਨੇਟਿਵ ਹੈ ਕਿ ਵੀ ਕਿਵੇਂ ਇੰਡੀਆ ਨਾਲ ਰਿਲੇਸ਼ਨਸ਼ਿਪ ਜਿਹੜੀ ਆ ਉਹ ਸਖ਼ਤ ਰੱਖੀ ਜਾਏ, ਉਹ ਇੱਕ ਕਾਰਨ ਬਣ ਸਕਦਾ ਕਿ ਜੇ ਕੋਈ ਇੰਡੀਆ ਹੋਰ ਦਿਲ ਵਧੀ ਕਰਦਾ ਜਿਹੜਾ। ਉਹਨਾਂ ਨੇ ਕਿਹਾ ਕਿ ਬਟ ਅਨਦਰ ਸੱਚ ਇੰਸੀਡੈਂਟ ਵੁੱਡ ਟ੍ਰਿਗਰ ਏ ਮੱਚ ਡੀਪਰ ਡਿਪਲੋਮੈਟਿਕ ਕ੍ਰਾਈਸਿਸ, ਈਵਨ ਵਿਦਆਊਟ ਦੈਟ ਦੇਅਰ ਕੁਡ ਬੀ ਫਰਿਕਸ਼ਨ ਓਵਰ ਇੰਡੀਅਨ ਐਫਰਟਸ ਟੂ ਮੋਨੀਟਰ ਔਰ ਇੰਟੀਮੀਡੀਏਟ ਕ੍ਰਿਟਿਕਸ ਅਬਰੋਡ। ਸਮ ਵੈਸਟਰਨ ਆਫੀਸ਼ੀਅਲਸ ਆਲਸੋ ਵਰੀ ਦੈਟ ਰੈਬਲ ਰਾਊਜ਼ਿੰਗ ਬਾਈ ਦਾ BJP ਐਂਡ ਇਟ ਅਲਾਈਜ਼ ਕੁਡ ਪ੍ਰੋਵੋਕ ਦਾ ਕਾਇੰਡ ਆਫ ਅਨਰੈਸਟ ਬਿਟਵੀਨ ਹਿੰਦੂਜ਼ ਐਂਡ ਮੁਸਲਿਮਸ ਦੈਟ ਹਿੱਟ ਲਿਸਟਰ ਏ ਬ੍ਰਿਟਿਸ਼ ਸਿਟੀ ਇਨ 2022, ਕਿ ਵੀ ਇਹ ਜਿਹੜਾ ਗੰਦ ਹੈ ਇੰਡੀਆ 'ਚ ਆਪਸੀ ਰਾਈਟਿੰਗ ਦਾ, ਜੋ ਕੁਛ ਇਹ ਇੰਡੀਅਨ ਡਾਇਸਪੋਰਾ ਜੇ ਬਾਹਰ ਹਿੰਦੂ ਜਿਹੜੇ ਨੇ ਉਹ ਚਾਂਬੜਦੇ ਨੇ, ਅਤੇ ਜਿਵੇਂ ਲਿਸਟਰ UK ਦੇ ਵਿੱਚ ਆਹਮੋ ਸਾਹਮਣੇ ਹੋਏ,
ਇਸ ਦੇ ਵਿੱਚ ਵੈਸਟਰਨ ਕੰਟਰੀਜ਼ ਦਾ ਇੰਟਰਸਟ ਹੋਏਗਾ ਵੀ ਇਹਨਾਂ ਨੂੰ ਰੋਕੋ, ਨਹੀਂ ਤਾਂ ਇਹਨਾਂ ਦਾ ਗੰਦ ਸਾਡੀਆਂ ਬਰੂਹਾਂ 'ਤੇ ਹੈ, ਵੀ ਇਹ ਕਾਰਨ ਵੀ ਹੋ ਸਕਦਾ। ਪਰ ਇੱਕ ਜਿਹੜਾ ਇੰਟਰਸਟਿੰਗ ਫੈਕਟਰ ਉਹਦੇ 'ਚ ਜਿਹੜਾ ਸਿੱਖ ਡਾਇਸਪੋਰਾ ਨੂੰ ਅੰਡਰ ਕਰੰਟ ਦੇ ਤੌਰ 'ਤੇ ਉਹਦੀ ਤਾਕਤ ਨੂੰ ਦੇਖਦਾ, ਪਰ ਉਹਨਾਂ ਨੇ ਕਿਹਾ ਵੀ ਇਸ ਮਾਮਲੇ 'ਚ ਇੱਕ ਗੱਲ ਦੇਖਣ ਵਾਲੀ ਹੈ ਕਿ ਇੰਡੀਅਨ ਡਾਇਸਪੋਰਾ ਫਾਸਟ ਗਰੋਇੰਗ ਹੈ, ਮੈਨੀ ਪੋਲੀਟੀਸ਼ੀਅਨਸ ਇਨ ਦਾ ਵੈਸਟ ਐਜ਼ਿਊਮ ਵਾਈਡ ਸਪਰੈਡ ਸਪੋਰਟ ਫਾਰ ਮਿਸਟਰ ਮੋਦੀ ਅਮੰਗ ਪੀਪਲ ਆਫ ਇੰਡੀਅਨ ਓਰੀਜਨ, ਕਿ ਲੋਕ ਸਮਝਦੇ ਨੇ ਜੇ ਕਿ ਹਿੰਦੂਆਂ 'ਚ ਬੜੀ, ਬਟ ਦਾ ਪ੍ਰਪੋਰਸ਼ਨ ਆਫ ਦਾ ਡਾਇਸਪੋਰਾ ਫਰੋਮ ਸਿੱਖ, ਕ੍ਰਿਸਚੀਅਨ ਔਰ ਅਦਰ ਮਾਈਨੋਰਟੀਜ਼ ਹੂ ਡੂ ਨਾਟ ਸਪੋਰਟ ਬੀਜੇਪੀ ਇਜ਼ ਮੱਚ ਹਾਇਰ ਦੈਨ ਵਿਦ ਇਨ ਇੰਡੀਆ। ਕਿ ਵੀ ਵਿਦ ਇਨ ਇੰਡੀਆ ਤਾਂ ਮਾਈਨੋਰਟੀਜ਼ ਮੁਸਲਮਾਨ, ਸਿੱਖ ਜਾਂ ਕ੍ਰਿਸਚਨ, ਉਹਨਾਂ ਦਾ ਕੋਈ ਮੁੱਲ ਹੀ ਨਹੀਂ ਹੈ, ਕੋਈ ਬਹੁਤ ਛੋਟੀ ਗਿਣਤੀ ਆ, 80% ਹਿੰਦੂ ਬੈਠੇ ਨੇ। ਉਹਨਾਂ ਨੇ ਕਿਹਾ ਵੀ ਡਾਇਸਪੋਰਾ 'ਚ ਬਾਹਰ ਸਿੱਖ, ਕ੍ਰਿਸਚਨ ਔਰ ਦੂਜੇ ਜਿਹੜੇ ਨੇ ਉਹ ਮੱਚ ਵੋਕਲ ਨੇ, ਔਰ ਨੰਬਰ ਵਾਈਜ਼ ਵੀ, ਪਰਸੈਂਟੇਜ ਵਾਈਜ਼ ਵੀ ਜ਼ਿਆਦਾ ਨੇ, ਉਹ ਗੇਮ ਚੇਂਜਰ ਹੋਣਗੇ। ਦੈਟ ਹੈਜ਼ ਆਲਰੇਡੀ ਇਫੈਕਟਿਡ ਇੰਡੀਆ ਸਟੈਂਡ ਆਫ ਵਿਦ ਕੈਨੇਡਾ, ਹੂਜ਼ ਲਾਰਜ ਸਿੱਖ ਪਾਪੂਲੇਸ਼ਨ ਇਜ਼ ਡੀਪਲੀ ਇਨਵੋਲਵਡ ਇਨ ਕੈਨੇਡੀਅਨ ਪੋਲੀਟਿਕਸ। ਉਹਨੂੰ ਕਿਹਾ ਕੈਨੇਡਾ 'ਚ ਇਸੇ ਲਈ ਇੰਨਾ ਕੁ ਤਰਥਲੀ ਮੱਚੀ ਹੈ ਕਿ ਸਿੱਖ ਬਹੁਤ ਵੱਡੇ ਨੰਬਰ 'ਚ ਨੇ, ਔਰ ਉਹਨੇ ਇੰਡੀਆ ਦੀ ਰਿਲੇਸ਼ਨਸ਼ਿਪ ਵਿਗਾੜ ਦਿੱਤੀ ਹੈ। ਔਰ ਵੈਸੇ ਅੱਜ ਹੀ ਮੇਰੀ UK ਦੇ ਇੱਕ ਪ੍ਰੋਮੀਨੈਂਟ ਸਿੱਖ ਲੀਡਰ ਨਾਲ ਗੱਲਬਾਤ ਹੋਈ, ਜਿਹੜੀ ਇੱਕ ਬੜੀ ਹਾਰਟ ਵਾਰਮਿੰਗ ਸੀ। ਉਹਨਾਂ ਨੇ ਕਿਹਾ ਕਿ ਜੀ ਇਲੈਕਸ਼ਨਾਂ ਆਲਰੇਡੀ 4 July ਨੂੰ ਹੋ ਰਹੀਆਂ ਨੇ, ਔਰ ਲੇਬਰ ਪਾਰਟੀ ਉੱਥੇ ਜਿੱਤ ਰਹੀ ਹੈ। ਔਰ ਜਿਹੜੀ ਦੂਸਰੀ ਉਹਨਾਂ ਨੇ ਖੁਸ਼ੀ ਦੀ ਖਬਰ ਦੱਸੀ, ਉਹਨਾਂ ਨੇ ਕਿਹਾ ਕਿ ਲੇਬਰ ਦੇ ਵਿੱਚ ਘੱਟੋ ਘੱਟ 12-13 ਸਿੱਖ MP ਇਸ ਵਾਰ ਬਣਨਗੇ। ਅੱਗੇ ਜਿਹੜੇ ਤਨਮਨਜੀਤ ਸਿੰਘ ਢੇਸੀ ਜਾਂ ਪ੍ਰੀਤ ਕੌਰ ਗਿੱਲ, ਉਹਨਾਂ ਦੋ ਦਾ ਅਸੀਂ ਜ਼ਿਕਰ ਕਰਦੇ, ਉਹਨਾਂ ਨੇ ਕਿਹਾ ਇਸ ਵਾਰ 12-13 ਆਪਣੇ ਬੰਦੇ ਆ ਰਹੇ ਨੇ, ਜਿਹਨਾਂ 'ਚ 4-5 ਅੰਮ੍ਰਿਤਧਾਰੀ ਹੋਣਗੇ। ਸੋ ਇਹ ਸਾਡੀ ਸਟਰੈਂਥ ਜਿਹੜੀ ਹੈ, ਕਿਉਂਕਿ ਜਿਹੜਾ ਬ੍ਰਿਟੇਨ ਦਾ ਹਿੰਦੂ ਹੈ ਉਹ ਤਾਂ ਬਾਈ ਐਂਡ ਲਾਰਜ ਬੋਰਿਸ ਜੌਨਸਨ ਜਾਂ ਰਿਸ਼ੀ ਸੁਨਕ ਉਹ ਸਾਰੇ ਖੈਮੇ ਦੇ ਵਿੱਚ ਗਿਆ। ਵੀ ਹੋਪ ਕਿ ਜੋ ਉਹਨਾਂ ਨੇ ਰਿਪੋਰਟ ਕੀਤਾ ਇਵੇਂ ਹੋਏ। ਔਰ ਇਸ ਵਾਰ ਇਹ ਵੀ ਇਸ਼ਾਰਾ ਕਰ ਰਿਹਾ ਕਿ ਵੀ ਬ੍ਰਿਟੇਨਸ ਕੰਜ਼ਰਵੇਟਿਵ ਪਾਰਟੀ ਮੀਨਵਾਇਲ ਇੰਜੋਏ ਸਟਰੋਂਗ ਬੈਕਿੰਗ ਫਰੋਮ ਬ੍ਰਿਟਿਸ਼ ਹਿੰਦੂਜ਼, ਬਟ ਲੁੱਕ ਸੈਟ ਟੂ ਲੂਜ਼ ਐਨ ਇਲੈਕਸ਼ਨ ਇਨ ਜੁਲਾਈ ਟੂ ਦਾ ਲੇਬਰ ਪਾਰਟੀ ਵਿਚ ਟ੍ਰੈਡੀਸ਼ਨਲੀ ਡਰਾਜ਼ ਸਪੋਰਟ ਫਰੋਮ ਮੁਸਲਿਮਸ ਆਫ ਸਾਊਥ ਏਸ਼ੀਆ ਓਰੀਜਨ। ਇੱਥੇ ਉਹਨੇ ਸਿੱਖਾਂ ਦਾ ਜ਼ਿਕਰ ਨਹੀਂ ਕੀਤਾ, ਸਿੱਖ ਵੀ 99% ਲੇਬਰ ਦੇ ਨਾਲ ਹੀ ਨੇ, ਔਰ ਮੁਸਲਮਾਨ ਤਾਂ ਹੈ ਹੀ ਨੇ। ਸੋ ਜ਼ਾਹਰ ਹੈ ਡਾਇਸਪੋਰਾ ਡੈਮੋਗ੍ਰਾਫਿਕਸ ਹੈਵ ਯੈਟ ਟੂ ਫਿਲਟਰ ਇਨ ਟੂ ਪੋਲੀਟਿਕਸ ਇਨ ਆਸਟ੍ਰੇਲੀਆ, ਬਟ ਵਿਲ ਡੂ ਇਨਕਰੀਜ਼ਿੰਗਲੀ ਇਨ ਫਿਊਚਰ ਪ੍ਰੈਡਿਕਟਸ ਲੈਨ ਹਾਲ ਆਫ ਗ੍ਰਿਫਿਨ ਯੂਨੀਵਰਸਿਟੀ ਇਨ ਕੁਈਨਜ਼ਲੈਂਡ। ਦੈਟ ਇਜ਼ ਟਰੂ ਇਨ ਅਮੈਰੀਕਾ ਟੂ, ਐਸ ਮੈਨੀ ਨਿਊਰ ਇੰਡੀਅਨ ਇਮੀਗ੍ਰੈਂਟਸ ਦੇ ਆਰ ਹੇਲ ਫਰੋਮ ਸਾਊਦਰਨ ਇੰਡੀਆ ਵੇਅਰ ਦਾ BJP ਇਜ਼ ਲੈਸ ਪਾਪੂਲਰ। ਵੀ ਇੱਥੋਂ ਦੇ ਡੈਮੋਗ੍ਰਾਫੀ 'ਚ ਭਾਵੇਂ ਉਹਨੇ ਸਿੱਖਾਂ ਦਾ ਜ਼ਿਕਰ ਨਹੀਂ ਕੀਤਾ ਜਾਂ ਸਿੱਖ ਕੌਕਸ ਦਾ, ਉਹਨੇ ਕਿਹਾ ਪਰ ਜਿਹੜੇ ਇੱਥੇ ਵੀ ਇੰਡੀਅਨ ਨੇ ਉਹਨਾਂ ਦੇ ਵਿੱਚ ਸਾਊਥ ਇੰਡੀਅਨ ਜ਼ਿਆਦਾ ਨੇ, ਜ਼ਾਹਰ ਹੈ ਤਮਿਲ ਜਾਂ ਤੇਲਗੂ ਜਾਂ ਕੰਨੜ ਮਲਿਆਲਮ ਬੋਲ, ਜਿਹੜੇ BJP ਦੇ ਹਮਾਇਤੀ ਨੇ ਹੀ ਨੇ। ਮਤਲਬ ਇਹ ਹੈ ਕਿ ਉਹ ਬੇਸ਼ੱਕ ਸਾਈਲੈਂਟ ਬਲੋਕ ਹੈ ਵੱਡਾ, ਪਰ ਵੋਕਲ ਜੇ ਡਾਇਸਪੋਰਾ ਸਿੱਖ ਔਰ ਕ੍ਰਿਸਚਨ ਔਰ ਮੁਸਲਿਮ ਬਲੋਕ ਇਹਨਾਂ ਨੂੰ ਚੈਲੇਂਜ ਕਰਦਾ ਤਾਂ ਉਹ ਸਾਈਲੈਂਟ ਹੋਏਗਾ, ਉਹ BJP ਦੀ ਸਾਈਡ 'ਤੇ ਆ ਕੇ ਨਹੀਂ ਖਲੋਏਗਾ। ਔਰ ਇਸ ਸਾਰੇ ਦੇ ਚੱਲਦਿਆਂ ਜਿਹੜਾ ਉਹਨਾਂ ਨੇ ਕਿਹਾ ਅਲਟੀਮੇਟਲੀ ਦਾ ਸਟਰੋਂਗੈਸਟ ਇੰਪੀਟਸ ਫਾਰ ਚੇਂਜ ਇਨ ਇੰਡੀਆ ਮੇ ਬੀ ਇਕਨੋਮਿਕ, ਵੈਸਟਰਨ ਕਾਰਪੋਰੇਸ਼ਨ ਇਨਵੈਸਟਡ ਇਨ ਚਾਈਨਾ, ਰਸ਼ੀਆ ਐਂਡ ਅਦਰ ਆਟੋਕ੍ਰੇਸੀਜ਼ ਫਾਰ ਈਅਰਸ ਵਿਦ ਲਿਟਲ ਰਿਗਾਰਡ ਫਾਰ ਹਿਊਮਨ ਰਾਈਟਸ, ਰੀਸੈਂਟਲੀ ਦਾਓ ਦੇ ਹੈਵ ਗਰੋਨ ਮੋਰ ਸੈਂਸਿਟਿਵ ਟੂ ਕੰਜ਼ਿਊਮਰ ਬਾਈਕਾਟਸ ਐਂਡ ਸਪਲਾਈ ਚੇਨ ਰਿਸਕ। ਉਹਨਾਂ ਨੇ ਕਿਹਾ ਵੀ ਠੀਕ ਹੈ ਜਿਹੜੀਆਂ ਵੱਡੀਆਂ ਕਾਰਪੋਰੇਸ਼ਨ ਜਿਨ੍ਹਾਂ ਨੇ ਇਨਵੈਸਟ ਕਰਨਾ ਉਹਨਾਂ ਨੂੰ ਨਹੀਂ ਫਰਕ ਪੈਂਦਾ,
ਤਾਂ ਰਸ਼ੀਆ ਚਾਈਨਾ 'ਚ ਵੀ ਕਰਦੇ ਨੇ ਕਿ ਕੌਣ ਹਿਊਮਨ ਰਾਈਟਸ, ਪਰ ਲੇਟਲੀ ਹੁਣ ਜਿਵੇਂ ਅਮਰੀਕਾ ਦੇ ਯੂਨੀਵਰਸਿਟੀ ਕੈਂਪਸਿਸ ਦੇ ਵਿੱਚ ਜਿਹੜੇ ਚੈਲੇਂਜ ਹੋਏ, ਉਹਨਾਂ ਨੇ ਉਹਨਾਂ ਨੂੰ ਵੀ ਚੈਲੇਂਜ ਕੀਤਾ, ਉਹਨਾਂ ਦੇ ਬਾਈਕਾਟ ਦੀ ਲਾਈਨ ਦਿੱਤੀ ਜਿਹੜੇ ਇਜ਼ਰੀਅਲ ਨਾਲ ਬਿਜ਼ਨਸ ਕਰਦੇ ਨੇ ਜਾਂ ਜਿਹੜੀਆਂ ਚੇਨਜ਼ ਉਹਨਾਂ ਨੂੰ ਡੋਨੇਟ ਕਰਦੀਆਂ ਜਾਂ ਦੂਜਾ, ਉਹਨਾਂ ਨੇ ਕਿਹਾ ਇਸ ਕਰਕੇ ਹੁਣ ਜਿਹੜੀਆਂ ਵੱਡੀਆਂ ਕਾਰਪੋਰੇਸ਼ਨ ਜਾਂ ਚੇਨਜ਼ ਨੇ ਉਹ ਵੀ ਇਸ ਬਾਰੇ ਸੈਂਸਿਟੀਵਿਟੀ ਰੱਖਦੀਆਂ ਕਿਉਂਕਿ ਉਹ ਐਕਸਪੋਜ਼ ਹੋ ਰਹੇ ਨੇ। ਅਖੀਰਲਾ ਪੈਰਾਗ੍ਰਾਫ ਹੈ, ਇਹ ਨਿਊ ਯੂਰਪੀਅਨ ਯੂਨੀਅਨ ਡਿਊ ਡਿਜੀਲੈਂਸ ਲਾਅ ਕੁਡ ਫੋਰਸ ਵੈਸਟਰਨ ਬਿਜ਼ਨਸਿਸ ਟੂ ਫੈਕਟਰ ਇਨ ਹਿਊਮਨ ਰਾਈਟਸ ਕੰਡੀਸ਼ਨ ਵੈਨ ਕੰਸਿਡਰਿੰਗ ਇੰਡੀਆ ਐਜ਼ ਐਨ ਆਲਟਰਨੇਟਿਵ ਮੈਨੂਫੈਕਚਰਿੰਗ ਬੇਸ ਟੂ ਚਾਈਨਾ, ਥਿੰਕਸ ਮਾਈਕਲ ਪੋਸਨਰ, ਏ ਲਾਇਰ ਐਂਡ ਫਾਰਮਰ ਅਮੈਰੀਕਨ ਅਫੀਸ਼ਲ। ਉਹਨਾਂ ਨੇ ਕਿਹਾ, ਉਹਦਾ ਨਾਂ ਲਿਆ ਮਾਈਕਲ ਪੋਸਨਰ ਦਾ, ਉਹਨੇ ਕਿਹਾ ਕਿ ਇਹ ਜਿਹੜਾ ਯੂਰਪੀਅਨ ਯੂਨੀਅਨ ਡਿਊ ਡਿਜੀਲੈਂਸ ਲਾਅ ਹੈ ਉਹ ਫੋਰਸ ਕਰੇਗਾ ਕਾਰਪੋਰੇਸ਼ਨਸ ਨੂੰ ਵੀ ਕਿ ਵੀ ਇੰਡੀਆ ਨਾਲ ਬਿਜ਼ਨਸ ਕਰਨ ਤੋਂ ਪਹਿਲਾਂ ਉਹ ਦੋ ਵਾਰ ਸੋਚਣ। ਹੀ ਸੇਜ਼ ਦੈਟ ਵੈਸਟਰਨ ਗਵਰਨਮੈਂਟਸ ਕੈਨ ਨਾਓ ਆਰਗਿਊ ਦੈਟ ਵੀ ਹੈਵ ਦੀਜ਼ ਲਾਸ ਐਂਡ ਦੈਟ ਮੀਨਸ ਵੀ ਆਰ ਗੋਇੰਗ ਟੂ ਬੀ ਮੋਰ ਇਨਵੋਲਵਡ ਇਨ ਦਿਸ ਸਪੇਸ, ਵੀ ਵਾਂਟ ਵੈਸਟਰਨ ਕੰਪਨੀਜ਼ ਟੂ ਇਨਵੈਸਟ ਇਨ ਇੰਡੀਆ, ਸੋ ਹੈਲਪ ਅਸ ਟੂ ਹੈਲਪ ਯੂ, ਦਾ ਬਿਗ ਕੁਸ਼ਚਨ ਇਜ਼ ਵੈਦਰ ਮਿਸਟਰ ਮੋਦੀ ਵਿਲ ਓਬਲਾਈਜ਼। ਇਹਨਾਂ ਨੇ ਵੈਸੇ ਜਿੰਨਾ ਉਹਨੂੰ ਸਟਰੋਂਗ ਬਣਾ ਦਿੱਤਾ, ਜੋ ਅਸੀਂ ਇਲੈਕਸ਼ਨ ਸਰਵੇ ਔਰ ਦੂਸਰਾ ਅਨਟਿਲ ਅਨਲੈਸ ਜੋ ਉਹਨਾਂ ਨੇ ਧੱਕੇਸ਼ਾਹੀ ਨਾਲ ਪਾਵਰ ਗ੍ਰੈਬ ਕਰਨੀ ਹੈ ਉਹ ਨਾ ਵਾਪਰਿਆ, ਅਤੇ ਇਹ ਉੱਡ ਅੱਡ ਜਾਣਾ ਇਹਨਾਂ ਦਾ। ਲੇਕਿਨ ਅਸੀਂ ਇਹ ਸਮਝਦੇ ਹਾਂ ਵੀ ਇਹ ਆਪਣੇ ਆਪ ਦੇ ਵਿੱਚ ਸਾਡੇ ਲਈ ਔਰ ਸਾਡੇ ਵਿਊਰਸ ਲਈ ਵੀ ਕਾਇੰਡ ਆਫ ਐਜੂਕੇਸ਼ਨ ਵੀ ਹੈ ਕਿ ਵੀ ਇਹ ਜਿਹੜੇ ਇੱਥੇ ਦਾ ਹੁਣ ਤੁਹਾਨੂੰ ਇਸ ਲੈਵਲ ਦਾ, ਅਸੀਂ ਜੇ ਸਿੱਖ ਥਿੰਕਰਸ ਦੀ ਗੱਲ ਕਰੀਏ, ਬਾਰਿੰਗ ਫਿਊ ਯੂਟਿਊਬਰਸ ਜਿਹਨਾਂ ਜਿਹੜੇ ਥੋੜ੍ਹੇ ਬਹੁਤ ਸਮਝ ਰੱਖਦੇ ਨੇ ਇੰਟਰਨੈਸ਼ਨਲ ਪੋਲੀਟਿਕਸ ਦੀ, ਪੰਜਾਬ ਦੇ ਵਿੱਚ ਤਾਂ ਸਵਾਏ ਸਿਮਰਨਜੀਤ ਸਿੰਘ ਮਾਨ ਤੋਂ ਕਿਸੇ ਨੇ ਇਹ ਹਿੰਮਤ ਵੀ ਨਹੀਂ ਕੀਤੀ ਕਿ ਉਹ ਨਾਂ ਲੈ ਕੇ ਕਹਿਣ ਕਿ ਜੀ ਤੁਸੀਂ ਸਾਡੇ ਮੁੰਡੇ ਬਾਹਰ ਮਾਰ ਰਹੇ ਹੋ, ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਹੇ ਹੋ, ਉੱਥੇ ਉਹਨਾਂ ਦੀ ਨੈਸ਼ਨਲ ਪੋਲਿਸੀ ਆ ਜਾਂਦੀ ਹੈ। ਅਤੇ ਘੱਟੋ ਘੱਟ ਇਹ ਜਿਹੜੀਆਂ ਪਬਲੀਕੇਸ਼ਨਸ ਨੇ ਬਾਹਰ ਬੈਠੇ ਵੀ ਇਹੀ ਇੱਕ ਸਾਲ 'ਚ ਇਹਨਾਂ ਨੇ ਹਰਦੀਪ ਸਿੰਘ ਨਿੱਜਰ ਜਾਂ ਮਰਡਰ, ਗੁਰਪਤਵੰਤ ਮਰਡਰ, ਫਾਇਲਡ ਪਲੋਟ ਜਾਂ ਦੂਸਰੇ ਜਿਹੜੇ ਇਸ਼ੂ ਨੂੰ ਡੈਡ ਨਹੀਂ ਹੋਣ ਦਿੱਤਾ। ਸੋ ਅਸੀਂ ਸਮਝਦੇ ਹਾਂ ਕਿ ਇਹ ਵੈਸਟਰਨ ਮੀਡੀਆ ਔਰ ਇਹਨਾਂ ਦੇ ਥਿੰਕਰ ਜਾਂ ਜਿਹੜੇ ਲੋਕ ਅਦਰਵਾਈਜ਼ ਹਿਊਮਨ ਰਾਈਟਸ ਬਾਰੇ ਕੰਸਰਨ ਨੇ ਜਾਂ ਇੰਡੀਆ ਕਿਸ ਡਾਇਰੈਕਸ਼ਨ 'ਚ ਜਾ ਰਿਹਾ, ਅਸੀਂ ਥੈਂਕਫੁਲ ਹੈ ਕਿ ਉਹਨਾਂ ਨੇ ਈਵਨ ਸਾਲ ਬਾਅਦ ਵੀ ਇਸ ਇਸ਼ੂ ਨੂੰ ਅਲਾਈਵ ਵੀ ਰੱਖਿਆ ਹੋਇਆ। ਅਤੇ ਜੇ ਅਸੀਂ ਆਪਣੇ ਵਿਊਰਸ ਨਾਲ ਇਹਨੂੰ ਸਾਂਝਾ ਕਰ ਰਹੇ ਹਾਂ, ਇਹਨੂੰ ਵਾਈਟ ਹਾਊਸ ਵਾਲੇ ਵੀ ਦੇਖ ਰਹੇ ਨੇ, ਪੈਂਟਾਗਨ ਵਾਲੇ ਵੀ ਦੇਖ ਰਹੇ ਨੇ, ਉਹਨਾਂ ਦਾ ਕਮਰਸ ਡਿਪਾਰਟਮੈਂਟ ਵੀ ਦੇਖ ਰਿਹਾ, ਉਹਨਾਂ ਦਾ ਜਿਹੜਾ ਸਿਕਿਉਰਿਟੀ ਨੈਟਵਰਕ ਹੈ ਉਹ ਵੀ ਦੇਖ ਰਿਹਾ, ਔਰ ਉਹਨਾਂ ਨੂੰ ਵੀ ਪਤਾ ਹੈ ਕਿ ਭਾਈ ਉਹ ਜਿਹੜਾ ਇਨਸਾਨੀ ਖੂਨ ਦਾ ਸੌਦਾ ਜਿਹੜਾ ਉਹ ਡਾਲਰਾਂ ਦੇ ਨਾਲ ਕਰ ਰਹੇ ਨੇ। ਔਰ ਅਲਟੀਮੇਟਲੀ ਜਦੋਂ ਇਹ ਐਕਸਪੋਜ਼ ਹੋਣਾ ਸ਼ੁਰੂ ਹੋ ਜਾਂਦਾ, ਚੈਲੇਂਜ ਹੋਣਾ ਸ਼ੁਰੂ ਹੁੰਦਾ, ਐਕਸਪੋਜ਼ ਹੁੰਦਾ, ਫਿਰ ਚੇਂਜ ਆਫ ਪਾਲਿਸੀ ਹੁੰਦੀ ਹੈ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣ ਬ੍ਰੇਕ ਔਰ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਅਸੀਂ ਪ੍ਰਦਰਸ਼ਕਾਂ ਅਤੇ ਸਰੋਤਿਆਂ ਨੂੰ ਅਪੀਲ 'ਤੇ ਬੇਨਤੀ ਕਰਦੀ ਹੈ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਹੱਕ ਸਚਿਨ ਸਾਹਿਬ ਦੀ ਆਵਾਜ਼ ਬੁਲੰਦ ਕਰ ਰਿਹਾ ਹੈ, ਇਹ ਆਵਾਜ਼ ਤੁਹਾਡੇ ਪਿਆਰ ਸਦਕਾ, ਤੁਹਾਡੇ ਡੋਨੇਸ਼ਨ ਸਦਕਾ ਹੀ ਹੋ ਸਕਦੀ ਹੈ। ਸੋ ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਵੱਧ ਤੋਂ ਵੱਧ ਮਾਈਕ ਸਹਾਇਤਾ ਕਰੋ। ਮਾਈਕ ਸਹਾਇਤਾ ਕਰਨ ਲਈ ਤੁਸੀਂ ਸਾਡੀ ਵੈਬਸਾਈਟ TV84.tv 'ਤੇ ਜਾ ਕੇ ਜੋ ਆਪਣਾ ਡੋਨੇਸ਼ਨ ਹੈ ਉਹ ਭੇਜ ਸਕਦੇ ਹੋ, ਔਰ ਜਿਹੜਾ ਸਾਡਾ ਇਸ ਪਤੇ 'ਤੇ ਤੁਸੀਂ ਆਪਣਾ ਚੈੱਕ ਵੀ ਭੇਜ ਸਕਦੇ ਹੋ, 36-037 ਲੌਂਗ ਲੈਂਡ ਸਿਟੀ, ਨਿਊਯਾਰਕ 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ 5166-19-9984। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ info@tv84.tv 'ਤੇ। ਅਸੀਂ ਤੁਹਾਡੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੋਵਾਂਗੇ। ਸੋ ਇੱਥੇ ਲੈਂਦੇ ਹਾਂ ਬ੍ਰੇਕ, ਵਿਊਅਰਸ, ਤੁਸੀਂ ਸਾਨੂੰ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।